ਕੀ ਤੁਸੀਂ ਕੈਨੇਡਾ ਆਉਣਾ ਚਾਹੁੰਦੇ ਹੋ? ਕੀ ਤੁਹਾਡੇ ਪੇਰੈਂਟਸ ਦਾ ਵੀਜ਼ਾ ਰਿਫਿਊਜ਼ ਹੋ ਗਿਆ? ਕਿਸੇ ਵੀ ਤਰ੍ਹਾਂ ਦੀ ਇਮੀਗ੍ਰੇਸ਼ਨ ਬਾਰੇ ਹੈਲਪ ਲੈਣ ਵਾਸਤੇ ਕਾਲ ਸੁਖੀ ਪੌਲ, ਜਿਹੜੇ ਕਿ ਰੈਗੂਲੇਟਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਹੈਗੇ ਆ। ਇਹਨਾਂ ਦੀ ਕੰਪਨੀ ਦਾ ਨਾਮ ਪਪੂਲਰ ਇਮੀਗ੍ਰੇਸ਼ਨ ਕੰਸਲਟੈਂਟ ਸਰਵਿਸ ਇੰਕ ਬਰੈਂਪਟਨ ਦੇ ਵਿੱਚ ਸਥਿਤ ਨੇ ਜੀ। ਇਹਨਾਂ ਦਾ ਫੋਨ ਨੰਬਰ 647 296 4575 ਹੈ। ਇਹਨਾਂ ਦਾ ਦਫ਼ਤਰ ਦਾ ਫੋਨ ਨੰਬਰ 905 790 8877। ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਜਾਂ ਇਹਨਾਂ ਨੂੰ ਈਮੇਲ ਕਰ ਸਕਦੇ ਹੋ sukhipal@popularimigration.com। ਕੀ ਤੁਸੀਂ ਇੰਸ਼ੋਰੈਂਸ ਜਾਂ ਇਨਵੈਸਟਮੈਂਟ ਲੈਣ ਬਾਰੇ ਸੋਚ ਰਹੇ ਹੋ? ਭੁਪਿੰਦਰ ਮਾਨੇ ਜੀ ਇੱਕ ਰੀਜਨਲ ਡਾਇਰੈਕਟਰ ਹੈਗੇ ਆ ਕਾਸਮੋਸ ਫਾਈਨੈਂਸ਼ੀਅਲ ਸੈਂਟਰ ਦੇ। ਇਹ ਤੁਹਾਨੂੰ ਬੜੀ ਹੀ ਵਧੀਆ ਇੰਸ਼ੋਰੈਂਸ ਤੇ ਇਨਵੈਸਟਮੈਂਟ ਬਾਰੇ ਰਾਏ ਦੇ ਸਕਦੇ ਨੇ। ਇਹਨਾਂ ਨੂੰ ਕਾਲ ਕਰ ਲੈਣਾ 647 448 6229। ਕੀ ਤੁਹਾਡਾ ਬਿਜ਼ਨਸ ਸਟਰਗਲ ਕਰ ਰਿਹਾ ਹੈ? ਕੀ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਬਿਜ਼ਨਸ ਦੀ ਪ੍ਰੋਡਕਟਿਵਿਟੀ ਕਿਸ ਤਰ੍ਹਾਂ ਵਧਾਈ ਜਾ ਸਕੇ? ਇਹਨਾਂ ਗੱਲਾਂ ਦਾ ਹੱਲ ਹੈ। ਅੱਜ ਹੀ ਕਾਲ ਕਰੋ ਰਵਿੰਦਰ ਧੁੱਗੀ ਜੀ ਨੂੰ, ਜਿਹੜੇ ਕਿ ਤੁਹਾਡੇ ਬਿਜ਼ਨਸ ਦੀ ਪੂਰੀ ਤਰ੍ਹਾਂ ਛਾਣਬੀਨ ਕਰਕੇ ਤੁਹਾਨੂੰ ਨੁਕਸ ਲੱਭ ਕੇ ਉਹਨੂੰ ਫਿਕਸ ਵੀ ਕਰਨਾ ਦੱਸਣਗੇ ਤੇ ਤੁਹਾਡੀ ਪ੍ਰੋਡਕਟਿਵਿਟੀ ਵਧਾਉਣਗੇ। ਉਹਨਾਂ ਦਾ ਫੋਨ ਨੰਬਰ 416 807 7986 416 807 7986। ਰੀਅਲ ਸਟੇਟ ਸੰਬੰਧੀ ਜਾਂ ਮਾਰਗੇਜ ਸੰਬੰਧੀ ਕੋਈ ਵੀ ਜਾਣਕਾਰੀ ਲੈਣ ਲਈ ਮੈਨੂੰ ਕਾਲ ਕਰ ਲੈਣਾ। ਫਾਲ ਚੀਮਾ, ਮੈਂ ਅਕਾਲ ਮਾਰਗੇਜ ਦੇ ਨਾਲ, ਜਿਹਦਾ ਲਾਇਸੈਂਸ ਨੰਬਰ 10845 ਹੈ, ਬਤੌਰ ਮਾਰਗੇਜ ਬ੍ਰੋਕਰ ਕੰਮ ਕਰਦਾ। ਇਹਦੇ ਨਾਲ ਹੀ ਮੈਂ ਰੀਅਲ ਸਟੇਟ ਦਾ ਬ੍ਰੋਕਰ ਵੀ ਹਾਂ ਤੇ ਰੀਮੈਕਸ ਪ੍ਰਾਈਮ ਪ੍ਰਾਪਰਟੀ ਦੇ ਨਾਲ ਕੰਮ ਕਰਦਾ ਹਾਂ। ਮੇਰਾ ਫੋਨ ਨੰਬਰ 647 333 2273 ਅਤੇ 647 328 3279 ਹੈ। ਕਿਸੇ ਤਰ੍ਹਾਂ ਦੇ ਸੇਵਾਵਾਂ ਲੈਣ ਲਈ ਰੀਅਲ ਸਟੇਟ ਸੰਬੰਧੀ ਜਾਂ ਮਾਰਗੇਜ ਸੰਬੰਧੀ ਮੈਨੂੰ ਕਾਲ ਜ਼ਰੂਰ ਕਰ ਲੈਣਾ। ਮੋਨੀਸ਼ਾ ਡਿਸਕਾਊਂਟ ਵੇਅਰ ਹਾਊਸ, ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਇਹਨਾਂ ਕੋਲ ਸਮਾਨ ਮਿਲਦਾ, ਹਿੰਦੁਸਤਾਨ ਤੇ ਪਾਕਿਸਤਾਨ ਦਾ। ਇਹਨਾਂ ਕੋਲ ਲੋਕਲ ਸਮਾਨ ਵੀ ਹੈ। ਇਹਨਾਂ ਦੇ ਕੋਲ ਹਰ ਤਰ੍ਹਾਂ ਦੀ ਡੀਲ ਅਵੇਲੇਬਲ ਹੈ। ਤੁਹਾਨੂੰ ਇੱਕ ਬਹੁਤ ਵਧੀਆ ਸਟੋਰ ਦੀ ਜਾਣਕਾਰੀ ਦੇ ਰਹੇ ਹਾਂ। ਪ੍ਰਵੀਨ ਗੁਪਤਾ ਜੀ ਨੂੰ ਕਾਲ ਕਰ ਲੈਣਾ 905 361 0773 ਤੇ। ਇਹ ਡਿਸਕਾਊਂਟ ਵੇਅਰ ਹਾਊਸ ਜਿਹੜਾ 377 ਬਰਨਮ ਥੋਰਪ ਰੋਡ ਈਸਟ ਮਿਸੀਸਾਗਾ, ਜਿਹੜਾ ਕਿ ਸੈਂਟਰਲ ਪਾਰਕਵੇ ਤੇ ਬਰਨਮ ਥੋਰਪ ਰੋਡ ਈਸਟ ਦੇ ਨਾਰਥ ਈਸਟ ਕਾਰਨਰ ਦੇ ਵਿੱਚ ਸਥਿਤ ਹੈ। ਉੱਥੇ ਤੁਸੀਂ ਪਾਸਪੋਰਟ ਦੀਆਂ ਫੋਟੋਆਂ ਵੀ ਖਿਚਵਾ ਸਕਦੇ ਹੋ। ਇਹਨਾਂ ਨੂੰ ਜਾਣਕਾਰੀ ਲਵੋ, ਇਹਨਾਂ ਨੂੰ ਕਾਲ ਕਰੋ 905 361 0773। PC24 ਦੇ ਨਾਲ ਜੁੜ ਚੁੱਕੇ ਸਾਰੇ ਸੱਜਣਾਂ ਨੂੰ ਪਾਲ ਚੀਮਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਨੂੰ ਤੰਦਰੁਸਤ ਰੱਖੇ, ਸੁਖੀ ਰੱਖੇ ਤੇ ਤੁਸੀਂ ਆਪਣਾ ਚੌਗਿਰਦਾ ਇੱਦਾਂ ਹੀ ਚਹਿਕਦਾ ਰੱਖੋ। ਅੱਜ ਅਸੀਂ ਕੁਝ ਗੱਲਾਂ ਕਰਾਂਗੇ। ਸਾਡੇ ਨਾਲ ਕਈ ਬੜੇ ਡਿਸਟਿੰਗਿਸ਼ਡ ਗੈਸਟ ਵੀ ਜੁੜੇ ਨੇ। ਆਸਿਫ ਖਾਨ ਜੀ ਬ੍ਰੋਕਰ ਓਨਰ ਨੇ, ਜਿਹੜੇ ਰੀਮੈਕਸ ਪ੍ਰਾਈਮ ਪ੍ਰਾਪਰਟੀ ਦੇ ਕਰਤਾ ਧਰਤਾ ਨੇ, ਬਹੁਤ ਚੰਗਾ ਕੰਮ ਕਰਦੇ ਆ। ਸਾਡੇ ਸਟੂਡੀਓ 'ਚ ਪਹੁੰਚ ਚੁੱਕੇ ਆ। ਅਸੀਂ ਬੜੀ ਜਲਦੀ ਤੁਹਾਨੂੰ ਉਹਨਾਂ ਨਾਲ ਰੂਬਰੂ ਕਰਾਵਾਂਗੇ। ਪਰ ਇਸ ਤੋਂ ਪਹਿਲਾਂ ਕਿ ਅਸੀਂ ਉੱਥੇ ਚੱਲੀਏ, ਅਸੀਂ ਗੱਲ ਕਰਨੀ ਚਾਹਾਂਗੇ ਅੱਜ ਇੱਕ ਕੋਟ ਦੀ। ਅੱਜ ਇੱਕ ਕੋਟ ਮੇਰੇ ਸਾਹਮਣੇ ਆਈ, ਜਿਹੜੀ ਕਿ ਨੈਪੋਲੀਅਨ ਹਿਲ ਨੇ ਲਿਖੀ ਸੀਗੀ। ਉਹਨੇ ਇਹ ਕਿਹਾ ਸੀਗਾ ਕਿ ਜੇ ਤੁਸੀਂ ਬਹੁਤ ਗ੍ਰੇਟ ਚੀਜ਼ਾਂ ਨਹੀਂ ਕਰ ਸਕਦੇ ਤਾਂ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਇੱਕ ਗ੍ਰੇਟ ਤਰੀਕੇ ਨਾਲ ਕਰ ਲਓ। ਜੇ ਅੰਗਰੇਜ਼ੀ 'ਚ ਬੋਲੀਏ ਤਾਂ ਉਹ ਕਹਿੰਦੇ ਹੈ ਕਿ ਇਫ ਯੂ ਕੈਨੋਟ ਡੂ ਗ੍ਰੇਟ ਥਿੰਗਸ, ਡੂ ਲਿਟਲ ਥਿੰਗਸ ਇਨ ਏ ਗ੍ਰੇਟ ਵੇ। ਨੈਪੋਲੀਅਨ ਹਿਲ ਸੋ ਇੱਕ ਬੜੀ ਚੰਗੀ ਸ਼ਖਸੀਅਤ ਹੋਈ, ਜਿਨ੍ਹਾਂ ਨੇ ਬੁੱਕ ਵੀ ਲਿਖੀ ਹੈ ਹਾਊ ਟੂ ਥਿੰਕ ਬਿਕਮ ਰਿਚ। ਮੇਰਾ ਦਿਮਾਗ 'ਚੋਂ ਨਿਕਲ ਗਈ, ਮੈਂ ਲੱਭ ਕੇ ਤੁਹਾਨੂੰ ਫਿਰ ਦੇ ਦਾਂਗਾ। ਸ਼ਾਇਦ ਸਾਡੇ ਆਸਿਫ ਸਾਹਿਬ ਇਹਦਾ ਐਡ ਕਰ ਦੇਣ। ਇਸ ਵਕਤ ਦਿਮਾਗ 'ਚ ਬਹੁਤ ਕੁਝ ਚੱਲ ਰਿਹਾ। ਇੱਕ ਪੂਰੀ ਖਿਚੜੀ ਬਣੀ ਹੋਈ ਜਿਹੜੀ ਤੁਹਾਡੇ ਅੱਗੇ ਪੇਸ਼ ਕਰਨੀ ਹੈ, ਇੱਕ ਪਿਆਰ ਦੇ ਤਰੀਕੇ ਨਾਲ, ਤਾਂ ਅਸੀਂ ਇਹਨੂੰ ਖਾ ਸਕੋ ਤੇ ਆਨੰਦ ਲੈ ਸਕੋ। ਤੇ ਅਸੀਂ ਹੁਣੇ ਥੋੜ੍ਹੀ ਦੇਰ ਪਹਿਲਾਂ ਕੁਝ ਸਪੋਂਸਰ ਦੀ ਐਡ ਰਨ ਕੀਤੀ ਸੀਗੀ। ਕਿਰਪਾ ਕਰਕੇ ਤੁਸੀਂ ਆਪਣਾ ਬਿਜ਼ਨਸ ਉਹਨਾਂ ਕੋਲ ਲੈ ਕੇ ਜਾਇਓ, ਸਾਨੂੰ ਦੱਸਿਓ ਤੁਹਾਨੂੰ ਸਰਵਿਸ ਉਹਨਾਂ ਨੇ ਕਿੱਦਾਂ ਦੀ ਪ੍ਰੋਵਾਈਡ ਕੀਤੀ। ਮਾੜੀ ਸਰਵਿਸ ਹੋਏਗੀ ਤਾਂ ਮੈਨੂੰ ਕਾਲ ਜ਼ਰੂਰ ਕਰਿਓ, ਉਹਨਾਂ ਦੇ ਕੰਨ ਮੈਂ ਆਪੇ ਖਿੱਚ ਲਵਾਂਗਾ। ਅੱਜ ਇੰਡੀਅਨ ਹਿਸਟਰੀ ਦੇ ਵਿੱਚ ਬੜੀਆਂ ਨਵੀਆਂ ਗੱਲਾਂ ਹੋਈਆਂ। ਜੇ ਆਪਾਂ ਇੰਡੀਅਨ ਹਿਸਟਰੀ ਦੀ ਗੱਲ ਕਰੀਏ ਤਾਂ ਮੈਂ ਤੁਹਾਡੇ ਨਾਲ ਕੁਛ ਰੋਚਕ ਜਿਹੇ ਤੱਥ ਲੈ ਕੇ ਆਇਆ। ਅੱਜ ਹੈਗੀ ਜੀ 24 ਜਨਵਰੀ 2022। ਅੱਜ ਦੇ ਦਿਨ 1957 ਵਿੱਚ ਪਹਿਲੀ ਬਲੈਕ ਐਂਡ ਵਾਈਟ ਫਿਲਮ ਇੰਡੀਆ ਦੀ ਲਾਂਚ ਹੋਈ ਸੀ। ਮੈਂ ਦੇਖੀ ਆ, ਤੁਹਾਡਾ ਮੈਨੂੰ ਪਤਾ ਨਹੀਂ ਕਿ ਤੁਸੀਂ ਦੇਖੀ ਕਿ ਨਹੀਂ ਦੇਖੀ। ਹੁਣ ਇਹਨੂੰ ਸੁਣ ਕੇ ਮੇਰੀ ਏਜ ਦਾ ਅੰਦਾਜ਼ਾ ਨਾ ਲਗਾਇਆ ਜੇ। 1957 ਦੇ ਵਿੱਚ ਇਹ ਮੂਵੀ ਰਿਲੀਜ਼ ਹੋਈ। ਇਹਦਾ ਨਾਮ ਸੀ ਕਾਗਜ਼ ਕੇ ਫੂਲ। ਗੁਰੂਦੱਤ ਜੀ, ਵਹੀਦਾ ਰਹਿਮਾਨ ਜੀ, ਮੋਹਨ ਚੋਟੀ, ਮਹਿਮੂਦ, ਮਹੇਸ਼ ਖੋਲ, ਇਹਨਾਂ ਸਾਰਿਆਂ ਦੇ ਕਿਰਦਾਰ ਇੱਕ ਤੋਂ ਇੱਕ ਵੱਧ ਕੇ ਇਸ ਫਿਲਮ 'ਚ ਦਿਖਾਏ ਗਏ। ਮੇਰੀ ਬੜੀ ਮਤਲਬ ਮਨ ਭਾਉਂਦੀ ਇਹ ਫਿਲਮ ਆ।
52 ਦੇ ਵਿੱਚ ਹੀ ਪਹਿਲੀ ਵਾਰੀ ਇੰਟਰਨੈਸ਼ਨਲ ਫਿਲਮ ਫੈਸਟੀਵਲ ਮੁੰਬਈ 'ਚ ਲਾਂਚ ਕੀਤਾ ਗਿਆ ਇੰਡੀਆ ਦੇ ਵਿੱਚ। ਕੋਈ ਏਡਾ ਵੱਡਾ ਕੰਪੀਟੀਸ਼ਨ ਨਹੀਂ ਸੀ ਹੋਇਆ, ਪਰ ਇਹ ਲਾਂਚ ਹੋਇਆ ਇੰਟਰਨੈਸ਼ਨਲ ਫਿਲਮ ਫੈਸਟੀਵਲ ਆਫ ਇੰਡੀਆ ਮੁੰਬਈ ਦੇ ਵਿੱਚ 1957 24 ਤਰੀਕ ਨੂੰ, ਅੱਜ ਦੇ ਦਿਨ। ਤੇ 1966 ਦੇ ਵਿੱਚ ਇੰਦਰਾ ਗਾਂਧੀ ਜਿਹੜੇ ਆ ਉਹ ਪਹਿਲੇ ਨਹੀਂ, ਉਹ ਪ੍ਰਧਾਨ ਮੰਤਰੀ ਬਣੇ ਤੇ 1977 ਤੱਕ ਉਹ ਰਹੇ ਆ, ਜਿਹੜੀ 24 ਮਾਰਚ 1977 ਤੱਕ, ਜਦੋਂ ਉਹਨਾਂ ਨੇ ਜਨਰਲ ਇਲੈਕਸ਼ਨ ਵਿਨ ਕੀਤੀ। ਉਹ ਕਹਿੰਦੇ ਆ ਕਿ ਜੋ ਵਰਲਡ ਦੀ ਉਹ ਦੂਸਰੀ ਮਹਿਲਾ ਸੀਗੀ ਜਿਹੜੀ ਕਿ ਇੱਕ ਲੀਡਰਸ਼ਿਪ, ਇੱਕ ਦੇਸ਼ ਨੂੰ ਲੀਡ ਕਰ ਰਹੇ ਸੀਗੇ। ਇਸ ਤੋਂ ਬਾਅਦ ਇੱਕ ਜਿਹੜੀ ਮਾੜੀ ਦੁਖਦ ਘਟਨਾ ਹੋਈ 1966 ਦੇ ਵਿੱਚ ਹੋਈ। ਤੁਸੀਂ ਨਿਊਕਲੀਅਰ ਰਿਸਰਚ ਸੈਂਟਰ ਸੁਣੇ ਹੋਣੇ ਆ, ਐਟੋਮਿਕ ਰਿਸਰਚ ਸੈਂਟਰ ਸੁਣੇ ਹੋਣੇ ਆ। ਡਾਕਟਰ ਹੋਮੀ ਜਹਾਂਗੀਰ ਭਾਭਾ ਇਹ ਜਿਹੜੇ ਹੈ ਚੇਅਰਮੈਨ ਸੀਗੇ ਜੀ ਐਟੋਮਿਕ ਰਿਸਰਚ ਇੰਸਟੀਚਿਊਟ ਦੇ। ਇਹ ਪੂਰੇ ਹੋ ਗਏ ਜਨੇਵਾ ਦੇ ਵਿੱਚ, ਜਦੋਂ ਬੋਇੰਗ ਇਹਨਾਂ ਨੂੰ ਜਿਹੜਾ ਕੈਰੀ ਕਰ ਰਿਹਾ ਸੀਗਾ ਉਹ ਕ੍ਰੈਸ਼ ਹੋ ਗਿਆ ਇਨ ਐਲਪਸਿਲ ਮੌਂਟ ਬਲੈਂਕ, ਸਵਿਟਜ਼ਰਲੈਂਡ ਦੇ ਕੋਲ। 117 ਬੰਦੇ ਉਸ ਪਲੇਨ ਦੇ ਵਿੱਚ ਹਲਾਕ ਹੋ ਗਏ ਸਨ। ਤੇ ਅਖੀਰਲੀ ਗੱਲ ਅਸੀਂ ਕਰੀਏ, ਡਾਕਟਰ ਰਾਜਿੰਦਰ ਪ੍ਰਸਾਦ ਪਹਿਲੇ ਰਾਸ਼ਟਰਪਤੀ ਬਣੇ 1950 ਦੇ ਵਿੱਚ। ਗਣਤੰਤਰ ਦਿਵਸ ਵੀ 26 ਜਨਵਰੀ 1950 ਨੂੰ, ਸਿਰਫ 2 ਦਿਨ ਪਰੇ ਹੈ। ਤੇ ਮੈਨੂੰ ਪਤਾ ਕਿ ਸਾਰੇ ਲੋਕੀ ਇਸ ਵਕਤ ਉਹਨੂੰ ਉਤਸ਼ਾਹ ਨਾਲ ਮਨਾਉਣ 'ਚ ਲੱਗੇ ਹੋਣੇ ਆ। ਸਾਡੇ ਨਾਲ ਇੱਕ ਹੋਰ ਸ਼ਖਸੀਅਤ ਵੀ ਜੁੜ ਗਏ ਨੇ ਆਟੋਮੋਟਿਵ, ਸਰਦਾਰ ਰਮਿੰਦਰ ਸਿੰਘ ਜੀ। ਅਸੀਂ ਇਹਨਾਂ ਨੂੰ ਹੁਣੇ ਸਾਹਮਣੇ ਤੁਹਾਡੇ ਲੈ ਕੇ ਆਉਂਦੇ ਹਾਂ। ਕੁਝ ਗੱਲਾਂ ਕਰਾਂਗੇ ਜੀ। ਮੌਸਮ ਠੰਡਾ ਹੋ ਰਿਹਾ, ਕਹਿੰਦੇ ਬਰਫ਼ ਅੱਜ ਫੇਰ ਪੈਣੀ ਹੈ 5 ਤੋਂ 10 ਸੈਂਟੀਮੀਟਰ। ਮੇਰੇ ਕੁਝ ਦੋਸਤ ਸ਼ਾਇਦ ਫੇਸਬੁੱਕ ਤੇ ਮੈਨੂੰ ਇਹ ਕਹਿਣ ਵੀ ਤੂੰ ਵੈਦਰ ਚੈਨਲ ਕਦੋਂ ਤੱਕ ਖੋਲ ਲਿਆ। ਸੋ ਮੈਂ ਇੱਥੇ ਹੀ ਗੱਲ ਜਿਹੜੀ ਹੈ ਰੋਕ ਦਿਆਂਗਾ, ਅੱਗੇ ਜਾਊਂਗਾ ਤਾਂ 4 ਸਵਾਲ ਹੋਰ ਆ ਜਾਣੇ ਆ। ਇਸ ਤੋਂ ਪਹਿਲਾਂ ਕਿਸੇ ਵਿਊਵਰ ਕੁਐਸਚਨ ਲਈਏ, ਮੈਂ ਚਾਹੂੰਗਾ ਕਿ ਅਸੀਂ ਆਪਣੇ ਜਿਹੜੇ ਗੈਸਟ ਸਾਡੇ ਨਾਲ ਜੁੜੇ ਆ ਉਹਨਾਂ ਦਾ ਸਵਾਗਤ ਕਰੀਏ। ਆਓ ਜੀ, ਗੱਜ ਵੱਜ ਕੇ ਇਨਵਾਈਟ ਕਰੀਏ ਸਾਡੇ ਪਹਿਲੇ ਗੈਸਟ ਨੂੰ, ਮਿਸਟਰ ਆਸਿਫ ਖਾਨ। ਬੜੇ ਹੀ ਇੱਕ ਮੰਨੀ ਪ੍ਰਮੰਨੀ ਸ਼ਖਸੀਅਤ ਆ ਜੀ, ਸਾਨੂੰ ਇਹਨਾਂ ਨੂੰ ਦੇਖ ਕੇ ਬੜਾ ਹੌਸਲਾ ਮਿਲਦਾ। ਆਸਿਫ ਸਾਹਿਬ, ਸਾਡੇ PC24 'ਚ ਤੁਹਾਡਾ ਬਹੁਤ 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 ਸਵਾਗਤ ਹੈ ਜਨਾਬ। Thank you, Paul, for having me. Well, I'm really happy that you could join the program. Whatever language you are comfortable in, you can just speak that way. Okay, perfect. ਆਸਿਫ ਖਾਨ ਸਾਹਿਬ, ਮੈਨੂੰ ਪਤਾ ਕਿ ਤੁਹਾਡੇ ਕੋਲ ਜਿੰਨੀ ਨੌਲੇਜ ਰੀਅਲ ਸਟੇਟ ਸੰਬੰਧੀ ਹੈਗੀ ਹੈ, ਉਹ ਸ਼ਾਇਦ ਅਸੀਂ ਤਾਂ ਉਹਦਾ ਇੱਕ ਫ੍ਰੈਕਸ਼ਨ ਹੀ ਲੋਕਾਂ ਨੂੰ ਦੱਸ ਕੇ ਆਪਣੇ ਆਪ ਨੂੰ ਬੜੇ ਮਹਾਰਤੀ ਸਮਝਦੇ ਹਾਂ ਕਿ ਸਾਡੇ ਤੋਂ ਵੱਡਾ ਕੋਈ ਬੰਦਾ ਹੈ ਕੋਈ ਨਹੀਂ। ਪਰ ਜੋ ਤੁਹਾਡੀ ਵਰਗੀ ਸ਼ਖਸੀਅਤ ਜੁੜਦੀ ਸਾਡੇ ਨਾਲ ਆ ਕੇ, ਸਾਨੂੰ ਥੋੜ੍ਹਾ ਜਿਹਾ ਨਾ 2 ਸਟੈਪ ਪਿੱਛੇ ਲੈਣੇ ਪੈਂਦੇ। ਕਿੱਧਰ ਜਾ ਰਹੀ ਹੈ ਆਪਣੀ ਮਾਰਕੀਟ ਜਨਾਬ? So I think with the market, the problem, Paul, right now is we don't have a lot of supply, and there's no way for prices to calm down or even take a step back because we don't have a lot of inventory. We have a lot of demand. The other thing is we're going to be letting in over 400,000 immigrants, and most of them will settle into the GTA. And if you think about where our people are moving to, it's going to be Brampton, Mississauga, Durham, and these are traditionally where people come to. The inventory in Peel, as you know, Paul, it's very limited right now. It's probably the lowest we've seen in our entire career, right? Yeah. So have you ever seen this kind of inventory before? Like, I don't know, I started into real estate from 2007, 2008. So we have been seeing, when I went into real estate, I saw the turmoil going downward. So people said, oh, you took the license and they crashed the market. So that was my start, big start, entry into real estate. We took time to recover. And I think I was born in real estate during recession. Yeah, 2008 was when the US went into their recession. And there was a bit of a holding pattern in Canada because we didn't know what was going to happen down south. And anytime something happens in the USA, we always believe that it's going to affect us in a negative way. Yeah. And there was a waiting pattern from about June until November. And in November, people realized that nothing was happening in Canada. It wasn't going to affect us. And the market just started to take off. Yeah. And it went wrong until 2017 when the government intervened and the Kathleen Wynne government and Ontario came up with some new laws and regulations, and they tried to sabotage the market. And again, there was a bit of a waiting pattern. And in 2018,
people said, hey, we're still going to be buying houses, and they came out again, guns blazing, and that has continued until now. Yeah. So The other do you thing, think Paul, the is government intervention is going to slow it down? Like we are expecting Bank of Canada will increase the rate. Give me 1 second. I will also bring our another guest with us. His name is Raminder Singh. He's a retired financial advisor from Ottawa. He comes okay. to our show on Mondays and Fridays, even though I want him to come every day. He's a very sweet personality. I hope Raminder's TV computer system is working fine today. Mr. Raminder, welcome to the show, sir. Thank you, and good morning, and Sat Sri Akal and Adab to all of you. What I was listening to what Asif ji was saying, and it's a very interesting point about intervention in markets and so on. Well, although we all claim we are a free market economy, capitalist democracies, but at the end, when the crisis occurs, everybody turns to the government. Okay, do something, and Yeah. that's when the government becomes active and tries to, just like been doing during the COVID period. I mean, suddenly all the businesses were helpless, and the businesses who were against governments helping the poor and welfare, suddenly they're the ones asking for help now from the government during COVID. So things turn around very quickly. But I'd like to carry on listening to Asif first, Yes, because sir. I do have some comments to make on the current state of the markets. Okay, so hold on to those comments, Mr. Raminder Singh. I will come back to you. Let me hear Mr. Asif Khan's viewpoint on this. Will the government increasing the rate of interest going to have any effect at all on the housing market? Do you think it will cool down? it will be very negligible, because the thing is, the when the rates increase, we know they go maybe a quarter point at a time. So, A Asif, quarter sorry, point. I'm going to interrupt you. Sometimes your voice is comes like it peaks up, then it suddenly drops low. Is there anything you can do with it? How is that now? Perfect. I can hear you loud and clear now. Thank I'll you. just leave it in. The problem is when the interest rates go up, it's more psychological than it is financial, especially a quarter point increase. It's not going Yeah. to affect the market that much, because we are being qualified at the stress test levels, which are over 5%, and nobody is getting a mortgage at 5% right now. The bank knows the thresholds that they can push and still keep things affordable for people, because they've been qualified at the higher rates. So Yeah. when the rate goes up a quarter point, or even two increases of a quarter point, the bank knows they've already qualified people much higher than that, and it's not Absolutely. going to affect affordability. Yeah. So it's going to be more psychological. People are going to be scrambling, but when you talk to a mortgage advisor or financial advisor, and they will be able to tell you what you can afford and what you can't afford. You should never go in and Yeah. make it so that it's so tight that you can't afford your home. And that's why the stress test was brought in 2018. It's Yeah. to prevent things like this from happening. Yeah, I share the same point of view, Mr. Ase, with you, because people are already qualified at 5.25%. So unless the rate goes beyond that, I don't see it is going to stop anyone from getting a house or bidding for a house. And bidding is very aggressive. You are Yeah. based out of Markham, and you are also in the core of Toronto. And so, how do you see these two market, uh, new builds versus resale in Toronto? What do you see there? So before you would say, hey, let's go and get a new build because you don't have to compete. Now we're seeing condos, the new build condos that are coming up. And for 400 or 500 units that are released, they have over 1,500 worksheets. So Yeah, again, you're getting into that bidding type of process, because the builders are also not releasing prices until they see what the demand is. So they're saying starting from, and once they see what the demand is, now they're coming up with the final prices. So it's very different in the yeah, new build marketplace as well right now. And the prices, the builders know what they can get. In downtown Toronto, they're pushing $1,800 a square foot now. If you look at even in Durham and Peel, we're looking at
a rate of about $1,000 a square foot, and that was Yeah, would not even have imagined these prices about 3 or 4 years ago. yeah, $1,000 per square feet is the kind of lowest rate you are telling me, but it has even gone up to 1,250 or $1,300. Look at those small studio apartments in Toronto. They're selling like you enter the studio and it just finishes. You just hit the wall, and they Yeah. are selling 300 square feet for like $400,000, for $50,000, and they are selling at this price point too. They just want something to call it that they own a real estate in a piece in Toronto. Yeah, you want to get your foot in the door. So any of your buyers or potential buyers that are out there, you want to talk to Paul and get in the door right now, because there's no end in sight to this. So for those Yeah, people that are thinking, I'm just going to rent for a little while and get back into the market later, it's not going to happen, because until the government steps in and says we are creating or helping to create more supply, that is yeah, the only thing that's going to help the market, is more supply to calm down the demand. yeah. So I got a viewer question via text message yesterday. Will the rates increase? How much will this affect my mortgage? It's very hard to predict or give a reply to this because I don't know what rate of interest this particular person is getting, and how much, what's the affordability, what kind of house they are in. So absolutely, if the rate increases, there will definitely be increase in your mortgage payments. It could be from $5 to $50 a month. We don't know. I need more specific data, but after one thing is pretty sure, it is going to change. You will pay slightly more if Bank of Canada decides on 26th January that they are going to increase the rate. I guess it may be a quarter, 25 basis point increase. This is how Yeah. they usually go about. They don't go like, okay, now it is 4%. It And goes by also, step by step. also the thing is, are you on a fixed rate or are you on variable? Because if you're on a fixed, it's not going to affect you at all. So if Yes, you're on a variable, that's where it's going to affect you. absolutely. So I will bring Mr. Raminder because he had some comment to make. And Mr. Raminder Singh, now we would like to hear your Hanji, comment. Hanji. Wednesday, most likely, the Bank of Canada will make will raise the interest rate, and like Asif said, it will probably not be very much in the beginning. But Hmm. don't forget, we are now living at a time when the drums of war are beating right now in the Crimea, Russian, Ukraine area, and that will affect down the road further concerns about inflation. Inflation, particularly to do with food and energy, oil and energy. Um, so the from what I read in the American prediction, American experts, they're saying there'll be several increases by the Feds in the U.S. next year or this year, and there's no question will also spill over into Canada. And absolutely good point by Asif that if you have a fixed rate mortgage, no concern unless your mortgage is going to be up for renewal pretty soon, Yes. or you're on variable rates. But variable rates are a bit more right now sensitive because of the conditions. Yeah. If we are able to talk a little bit about the markets right now, I don't mind making some comments now, if that's okay. Yeah, sure. So market is Okay. poised to keep gaining in prices. Okay. Kriya My talked interest right about now, that the house sales will uh, come down by 9%, and let's see how it goes. yeah, Sometimes the right now statistics more mean than the nothing, but let's actual, see. you are the experts on house on mortgage rates and housing prices, but I just my attention right now is more on Ukraine and Russia, and Oh, I was actually going to it's talk about it because I do have made a note about Ukrainian and Russian situation. It's probably going to affect the whole globe.
So yeah, sure, go Well, ahead. I there are think going to be you several read areas. my mind. Perfect. There are going to be several areas where it's going to affect us. One is that inflation right now already is at a very high level. I think it's reached 4.8 something, and it's been a bad market for the bond markets when inflation is high, and the U.S. Treasury board yields have also been very seen a big jump, and but there's insecurity in the market. People start shedding their stocks and start moving into bonds, like which are one of the most safest kind of havens, or the U.S. Treasury bills. Those are one of the safest for companies. And the thing it will affect us is also in terms of grains and wheat. Food is really one of the biggest cause of the inflation jump, and Ukraine is one of the biggest exporters of corn, and Russia is the world's biggest exporter of wheat. Now, when if an invasion should take place, this is going to really affect the food prices even more, and because it will interrupt the supply chain of corn and wheat, and as far as the looking at my notes here, um, the risk are pretty high. And the other thing is where it'll affect us is gas and oil. Russia supplies a lot of gas right now to Europe. It already has a direct gas line to Germany, and it has indirect gas line to Europe through Nord Stream. And they're building another Nord Stream pipeline from Russia. But should Russia invade Ukraine, Germany and the European countries are all under NATO. They're all committed to taking unified action that will seriously affect Russia's economy. So it'll affect supply of oil, affect supply of gas, even though the European countries may suffer initially. But Russia is dependent a lot on foreign exchange from these European countries, and its economy may suffer. And the high jump in price of oil and gas, especially given even currently with the sub-freezing temperatures, will also push up the inflation rate. So there's a danger, serious danger of interest rates being going even higher. And finally, the dollar bond market, currency markets, the Russian ruble and the Ukrainian currency are right now at the lowest level. People with money there are putting their money in dollar, and the dollar is going up more, getting stronger and stronger. The dollar gets stronger, then the economy gets affected too, in terms of uh, more expensive to export goods from the U.S. abroad. So that combined with, I'm sorry, did my picture go haywire? No. No, no, you are Okay, perfectly that fine. That's combined, fine. That's okay. yeah, that combined with property prices increasing like crazy, we are facing very uncertain times, and I think that people are highly recommended to get out of risky investments. Amazon, Google, all these right now are under investigation by the U.S. Congress and House of Representatives. I mean, Senate. They may end up, if some of the people get their way, they may end up being asked to break up. So again, that'll throw some more uncertainty into the economy. Sorry, I mean, I'm giving a bit of a doomsday picture, but I'm getting very worried about what's happening right now. Well, that's Over okay. to you. We should be. That's our role. We don't want to sugarcoat the information. What is true is true.
So you are saying because Ukrainian situation and plus already increased inflation at 4.8%, so Bank of Canada has no other alternative but to increase the interest rates, maybe by I think quarter. so. I think so. Okay, I could be wrong, because but we I were think so. expecting that they will increase the rates somewhere in March or April. That's when we are expecting them. But now, because we are seeing it happening early, so I guess people are getting kind of scarcity mentality now. It will fuel market and bidding wars more. What do you say, Asif? I agree. I agree. I mean, I think what we're starting to see, Paul, is we're starting to see some panic set in about what could happen. Is my sound okay out there? Oh, I don't know. The audio level just fluctuates, keeps going down and Yeah, up. sounds like I'm echoing on my end. But what we're starting to see is some sort of panic start to set in, and I think it's our job to get out there and make sure people know that it's not going to affect them as much as they think. It's it's really tough for a smaller interest rate hike to affect them in a negative way that would cause people to lose their houses or even more so not qualify for certain houses. It may affect them 40, $50,000 in terms of approval, and that's Yeah, going to play a role in multiple offers for sure. Uh, as Mr. Singh said, there are certain external forces that could affect it, and one is the possibility of wars, these and things like that. And that always does. It sets us back maybe 4, 5, 6 months, but then people will get back into the groove and start to buy again. Confidence will come back yeah. because they'll see prices escalating, inventory's not changing, so they want to get in quick as possible. Absolutely. In economics, there is a term called marginal benefit. So people marginal benefit of buying a house way more than renting a property, and they always lean toward purchase regardless rates. It will subside for a few days, but then it will again spike up. This always happens. I have seen it multiple times. Now I can say I'm very old in real estate. Like it looks like 14 or 15 years into this industry. I can tell that this is how it's going to go through. We do have another guest. He's silent. He doesn't want to come on camera today. Mr. Wadhwani. He has a very great flavor for economics, the indicators, the trends. He is everywhere. He keeps monitoring all the data that goes online, and he can very well predict which way we will be going. But he is not feeling well right now, but he did join us. He's hearing you all, and we just listed his property yesterday, and it's going to come on market very soon. Awesome. Mr. Asif Khan, yeah. I bought them a house in 2015, and he was gracious enough to call me back again, and we signed the documents yesterday. So we will bringing it Oh, up. amazing. It's in Brampton. It's a beautiful house, 3 bedroom, 4 bathrooms, fully upgraded house, all brick. Lots and lots of work done by this family into the house. They kept it like a baby, and they are trying to sell it. Let's see how much it attracts, and we are looking to get a really great buyers who want to close the deal, just not give us crazy numbers, but we want someone to close the deal. It's a fantastic, a phenomenal home in a very great locality, and I'm pretty confident that it's going to sell within the first week. We will have offer presentation somewhere on February 5th, and your office is going to get a deal, Mr. Asif Khan. So I thank Mr. That's awesome. Wadhwani for all the trust put into me. I wish I could take him on call, but he is kind of not feeling great today. When I No bought problem. him this house, Raminderji, way back in 2015, he only gave me one little criteria, which was that the house should be within, I think, 9 or 6 kilometers of uh, of their workplace, and we actually did that within, I think, 3 or 4 days.
and he signed Oh, a wow. 1 week buyer agency with me, saying he doesn't want to give me longer time. And I insisted, I will not show you the houses unless you sign up with me. And he's, I don't want to sign up with you, because he had very bad experience in the past. Then I said, okay, sign with me for 1 week, and then you can cancel after that. And he accepted that. I remember we were sitting in a Tim Hortons in Brampton, and he signed the paperwork, and I bought him a house within 3 days. It was a very challenging deal, but we made it. It's a historical deal. Let me know, Mr. Wadhwani, if you want to come back on the screen for a minute or two, but I will wait for your message. Uh, Okay, so I have a yes, question coming, for you, Paul. yeah, I have a question for Paul and Asif. Like with the high, with the jump in prices in real estate, condos and townhouses getting so expensive, forget about single family homes. A lot of people will need substantial equity to come in. Now, at one time, the government was allowing Canadians to move their RRSPs into borrow against the RSP to buy a first home. What is the current status of that? Mr. Asi, you want to respond to that? Sure. So they still are allowing you to use RRSPs. It has to be paid back. But these are things that we've highlighted as to what the government can do in order to help Canadians get into homes. There's a lot of talk about different taxes they want to implement to slow the market down. This doesn't really do anything to help Canadians buy homes. However, there are certain things that will help Canadians. So, is it extending the amortization period from 25 to 30 years or 30 to 35? Is it allowing them to use more of their RRSP money and make some of that forgivable? Land transfer tax, if they can just say, you know what, between 2022 and 2023, we're going to have 50% land transfer tax because the government is making more money. It's a percentage of the home purchase. So as prices go up, they make more money on the land transfer tax. So by them Yes. giving a little bit of a break to help Canadians get into home ownership, all of these things are going to help. But all we're hearing is we're going to start a foreign buyer tax, a vacancy tax, a capital gains tax, and all of these things are going to jeopardize the market. And when you think about it, the housing market is the economic engine for the country. It's what's driving the economy. It's what saved us through the COVID period. And the government should realize this and almost try to stimulate the housing more by allowing these incentives to get more people into affordable home ownership. That's true. So people can still Well, take the money uh, from their the RRSP if they are first-time home buyer, Ravinderji. But it's only available for first-time home buyers, not for anyone else. that's Even what I said. Yeah. the city of Mississauga is trying actually hard, and Mississauga Real Estate Board is struggling that it not be implemented to levy the additional land transfer tax same on the same pattern as in Toronto. Like Toronto has double land transfer tax. Mississauga is trying to attempt because they see tons and tons of money, and they think it would be easy for someone who is buying $1 million home to pay them a few $1,000s. But what they fail to understand is that people are struggling to buy a house, and sometimes deal gets in jeopardy just because of $5,000 on the closing day. And now adding Mhm. another tax, double tax, is going to push the market back. It will be a rich game then. People who have money will buy. People who don't have money or struggling, they will stay away, creating the gap between rich and the poor. This will be a very dangerous situation, and I wonder if that is still the reason of all those that violence that goes about us. Like two teens were shot yesterday, one person was found shot in somewhere in Toronto, and they are investigating. There's every other day there is something going on, crashes happening. I guess that one reason of those could be stress on people's mind, where to go, because housing is getting unaffordable, rental market is going up.
because landlord now see these guys have no way to go. They are stuck with them, so they can charge any rent they want. This is going on in reality. This is dangerous. That's what's that's very true, because even in rental market now in Toronto, and to a small extent in Ottawa, there have been cases of people offering a higher rent to get a place, forget about buying a place. And so that is worrisome. And Asif you're saying, well, down the road, 5-6 months, things get back to, well, let's hope so, because right now the combination of politics, economy, inflation rate, housing prices, and all that is very volatile, very explosive right now. We'll be coming back to that after a short break. And thank you, Asif, for joining with us. Feel free to come in any time. I can always send you an invite. So whenever you have time, please jump in. I know you are very busy. I'm so thankful that you stepped in. And well, thank you very much, sir. Take care. Bye-bye. Thank you. Nice to meet you, Mr. Singh. Okay, good luck. Yeah. Stay with me, Mr. Raminder. We'll come back with this quick break here. Thank you. ਕੀ ਤੁਸੀਂ ਕੈਨੇਡਾ ਆਉਣਾ ਚਾਹੁੰਦੇ ਹੋ? ਕੀ ਤੁਹਾਡੇ ਪੇਰੈਂਟਸ ਦਾ ਵੀਜ਼ਾ ਰਿਫਿਊਜ਼ ਹੋ ਗਿਆ? ਕਿਸੇ ਵੀ ਤਰ੍ਹਾਂ ਦੀ ਇਮੀਗ੍ਰੇਸ਼ਨ ਬਾਰੇ ਹੈਲਪ ਲੈਣ ਵਾਸਤੇ ਕਾਲ ਸੁਖੀ ਪੌਲ, ਜਿਹੜੇ ਕਿ ਰੈਗੂਲੇਟਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਹੈਗੇ ਆ। ਇਹਨਾਂ ਦੀ ਕੰਪਨੀ ਦਾ ਨਾਮ ਪਪੂਲਰ ਇਮੀਗ੍ਰੇਸ਼ਨ ਕੰਸਲਟੈਂਸੀ ਸਰਵਿਸ ਇੰਕ ਬਰੈਂਪਟਨ ਦੇ ਵਿੱਚ ਸਥਿਤ ਨੇ ਜੀ। ਇਹਨਾਂ ਦਾ ਫੋਨ ਨੰਬਰ 647 296 4575 ਹੈ। ਇਹਨਾਂ ਦਾ ਦਫ਼ਤਰ ਦਾ ਫੋਨ ਨੰਬਰ 905 790 8877। ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਜਾਂ ਇਹਨਾਂ ਨੂੰ ਈਮੇਲ ਕਰ ਸਕਦੇ ਹੋ sukhipal@popularimigration.com। ਕੀ ਤੁਸੀਂ ਇੰਸ਼ੋਰੈਂਸ ਜਾਂ ਇਨਵੈਸਟਮੈਂਟ ਲੈਣ ਬਾਰੇ ਸੋਚ ਰਹੇ ਹੋ? ਭੁਪਿੰਦਰ ਮਾਨੇ ਜੀ ਇੱਕ ਰੀਜਨਲ ਡਾਇਰੈਕਟਰ ਹੈਗੇ ਆ ਕਾਸਮੋਸ ਫਾਈਨੈਂਸ਼ੀਅਲ ਸੈਂਟਰ ਦੇ। ਇਹ ਤੁਹਾਨੂੰ ਬੜੀ ਹੀ ਵਧੀਆ ਇੰਸ਼ੋਰੈਂਸ ਤੇ ਇਨਵੈਸਟਮੈਂਟ ਬਾਰੇ ਰਾਏ ਦੇ ਸਕਦੇ ਨੇ। ਇਹਨਾਂ ਨੂੰ ਕਾਲ ਕਰ ਲੈਣਾ 647 448 6229। ਕੀ ਤੁਹਾਡਾ ਬਿਜ਼ਨਸ ਸਟਰਗਲ ਕਰ ਰਿਹਾ ਹੈ? ਕੀ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਬਿਜ਼ਨਸ ਦੀ ਪ੍ਰੋਡਕਟਿਵਿਟੀ ਕਿਸ ਤਰ੍ਹਾਂ ਵਧਾਈ ਜਾ ਸਕੇ? ਇਹਨਾਂ ਗੱਲਾਂ ਦਾ ਹੱਲ ਹੈ। ਅੱਜ ਹੀ ਕਾਲ ਕਰੋ ਰਵਿੰਦਰ ਧੁੱਗੀ ਜੀ ਨੂੰ, ਜਿਹੜੇ ਕਿ ਤੁਹਾਡੇ ਬਿਜ਼ਨਸ ਦੀ ਪੂਰੀ ਤਰ੍ਹਾਂ ਛਾਨਬੀਨ ਕਰਕੇ ਤੁਹਾਨੂੰ ਨੁਕਸ ਲੱਭ ਕੇ ਉਹਨੂੰ ਫਿਕਸ ਵੀ ਕਰਨਾ ਦੱਸਣਗੇ ਤੇ ਤੁਹਾਡੀ ਪ੍ਰੋਡਕਟਿਵਿਟੀ ਵਧਾਉਣਗੇ। ਉਹਨਾਂ ਦਾ ਫੋਨ ਨੰਬਰ 416 807 7986 416 807 7986। ਰੀਅਲ ਏਸਟੇਟ ਸੰਬੰਧੀ ਜਾਂ ਮਾਰਗੇਜ ਸੰਬੰਧੀ ਕੋਈ ਵੀ ਜਾਣਕਾਰੀ ਲੈਣ ਲਈ ਮੈਨੂੰ ਕਾਲ ਕਰ ਲੈਣਾ। ਫਾਲ ਚੀਮਾ, ਮੈਂ ਅਕਾਲ ਮਾਰਗੇਜ ਦੇ ਨਾਲ, ਜਿਹਦਾ ਲਾਇਸੈਂਸ ਨੰਬਰ 10845 ਹੈ, ਬਤੌਰ ਮਾਰਗੇਜ ਬ੍ਰੋਕਰ ਕੰਮ ਕਰਦਾ। ਇਹਦੇ ਨਾਲ ਹੀ ਮੈਂ ਰੀਅਲ ਏਸਟੇਟ ਦਾ ਬ੍ਰੋਕਰ ਵੀ ਹਾਂ ਤੇ ਰੀਮੈਕਸ ਪ੍ਰਾਈਮ ਪ੍ਰਾਪਰਟੀ ਦੇ ਨਾਲ ਕੰਮ ਕਰਦਾ ਹਾਂ। ਮੇਰਾ ਫੋਨ ਨੰਬਰ 647 333 2273 ਅਤੇ 647 328 3279 ਹੈ। ਕਿਸੇ ਤਰ੍ਹਾਂ ਦੇ ਸੇਵਾਵਾਂ ਲੈਣ ਲਈ ਰੀਅਲ ਏਸਟੇਟ ਸੰਬੰਧੀ ਜਾਂ ਮਾਰਗੇਜ ਸੰਬੰਧੀ ਮੈਨੂੰ ਕਾਲ ਜ਼ਰੂਰ ਕਰ ਲੈਣਾ। ਮੋਨੀਸ਼ਾ ਡਿਸਕਾਊਂਟ ਵੇਅਰ ਹਾਊਸ, ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਇਹਨਾਂ ਕੋਲ ਸਮਾਨ ਮਿਲਦਾ, ਹਿੰਦੁਸਤਾਨ ਤੇ ਪਾਕਿਸਤਾਨ ਦਾ। ਇਹਨਾਂ ਕੋਲ ਲੋਕਲ ਸਮਾਨ ਵੀ ਹੈ। ਇਹਨਾਂ ਦੇ ਕੋਲ ਹਰ ਤਰ੍ਹਾਂ ਦੀ ਡੀਲ ਅਵੇਲੇਬਲ ਹੈ। ਤੁਹਾਨੂੰ ਇੱਕ ਬਹੁਤ ਵਧੀਆ ਸਟੋਰ ਦੀ ਜਾਣਕਾਰੀ ਦੇ ਰਹੇ ਹਾਂ। ਪ੍ਰਵੀਨ ਗੁਪਤਾ ਜੀ ਨੂੰ ਕਾਲ ਕਰ ਲੈਣਾ 905 361 0773 ਤੇ। ਇਹ ਡਿਸਕਾਊਂਟ ਵੇਅਰ ਹਾਊਸ ਜਿਹੜਾ 377 ਬਰਨਮਥੋਰਪ ਰੋਡ ਈਸਟ ਮਿਸੀਸਾਗਾ, ਜਿਹੜਾ ਕਿ ਸੈਂਟਰਲ ਪਾਰਕਵੇ ਤੇ ਬਰਨਮਥੋਰਪ ਰੋਡ ਈਸਟ ਦੇ ਨਾਰਥ ਈਸਟ ਕਾਰਨਰ ਦੇ ਵਿੱਚ ਸਥਿਤ ਹੈ। ਉੱਥੇ ਤੁਸੀਂ ਪਾਸਪੋਰਟ ਦੀਆਂ ਫੋਟੋਆਂ ਵੀ ਖਿਚਵਾ ਸਕਦੇ ਹੋ। ਇਹਨਾਂ ਨੂੰ ਜਾਣਕਾਰੀ ਲਵੋ, ਇਹਨਾਂ ਨੂੰ ਕਾਲ ਕਰੋ 905 361 0773। ਤੁਹਾਡਾ PC24 ਦੇ ਵਿੱਚ ਮੁੜ ਤੋਂ ਸਵਾਗਤ ਹੈ ਜੀ। ਇਹ ਪ੍ਰੋਗਰਾਮ ਇਸ ਵੇਲੇ ਲਾਈਵ ਟੈਲੀਕਾਸਟ ਚੰਡੀਗੜ੍ਹ ਦੇ ਕਲੱਬ ਵਿੱਚ ਵੀ ਕੀਤਾ ਜਾ ਰਿਹਾ। ਇਸ ਵਕਤ ਉੱਥੇ 9:38 ਸ਼ਾਮ ਦੇ ਹੋਏ ਆ। ਸਾਈਮਲਟੇਨੀਅਸਲੀ ਬ੍ਰੌਡ ਕੀਤਾ ਜਾਂਦਾ ਜੀ ਇੱਕ ਤਕਰੀਬਨ 6-7 ਚੈਨਲ ਦੇ ਉੱਤੇ। ਇੰਡੀਆ ਦਾ ਚੈਨਲ ਇੱਕ ਉਹਨਾਂ ਦੇ ਵਿੱਚ ਹੈ। ਜੇ ਤੁਸੀਂ ਇੰਡੀਆ ਤੋਂ ਇੱਥੇ ਆਉਣਾ ਚਾਹੁੰਦੇ ਹੋ, ਸਾਡੇ ਕੋਲ ਇਮੀਗ੍ਰੇਸ਼ਨ ਕੰਸਲਟੈਂਟ ਹੈਗੇ ਆ, ਤੁਸੀਂ ਕਾਲ ਕਰ ਸਕਦੇ ਹੋ। ਹਾਊਸਿੰਗ ਬਾਰੇ ਜਾਣਕਾਰੀ ਲੈਣ ਲਈ ਮੈਨੂੰ ਕਾਲ ਕਰ ਸਕਦੇ ਹੋ। ਤੁਹਾਨੂੰ ਇਹ ਨੰਬਰ ਜਿਹੜਾ ਮੇਰਾ ਸਕਰੀਨ ਤੇ ਜਾਂ ਮੇਰੇ ਵੈਬਸਾਈਟ ਤੇ ਜਾ ਸਕਦੇ ਹੋ। ਅਦਰਵਾਈਜ਼ ਇਟ ਇਜ਼ 647 333 2273। ਰਮਿੰਦਰ ਜੀ ਜਿਹੜੇ ਕਿ ਰਿਟਾਇਰਡ ਫਾਈਨੈਂਸ਼ੀਅਲ ਐਡਵਾਈਜ਼ਰ ਹੈਗੇ ਤੇ ਇਹਨਾਂ ਨੇ ਹਿਊਮਨ ਰਾਈਟਸ ਨਾਲ ਵੀ ਕੋਈ 20 ਸਾਲ ਅਲਬਰਟਾ 'ਚ ਕੰਮ ਕੀਤਾ। ਅਲਬਰਟਾ ਹਿਊਮਨ ਰਾਈਟ ਆਰਗੇਨਾਈਜੇਸ਼ਨ ਦੇ ਨਾਲ। ਇਹਨਾਂ ਕੋਲ ਤੁਸੀਂ ਕੋਈ ਵੀ ਸਲਾਹ ਮਸ਼ਵਰਾ ਲੈਣਾ ਚਾਹੋ ਤਾਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਰਮਿੰਦਰ ਜੀ ਆਪਣਾ ਇੱਕ ਵਾਰੀ ਫੋਨ ਨੰਬਰ ਦੇ ਦਿਓ। ਹਾਂਜੀ, 613-884-2361 613-884
2361 ਤੇ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਹੌਟਵਾਚ ਅੱਗੇ 1 ਲਗਾ ਲਿਓ, ਲੌਂਗ ਡਿਸਟੈਂਸ ਕਾਲ ਹੋ ਸਕਦੀ ਹੈ, ਪਰ ਅੱਜ ਕੱਲ੍ਹ ਤਾਂ ਸਾਰੀਆਂ ਕਾਲਾਂ ਫ੍ਰੀ ਨੇ, ਜਿੱਥੇ ਮਰਜ਼ੀ ਕੈਨੇਡਾ 'ਚ ਕਰ ਲਓ, ਫਰਕ ਨਹੀਂ ਪੈਂਦਾ। ਸੋ ਤੁਹਾਨੂੰ ਇਹਨਾਂ ਨੇ ਰਾਏ ਦੇਣੀ ਹੈ, ਤੁਹਾਨੂੰ ਪ੍ਰੋਪਰ ਰਸਤੇ ਪਾ ਦੇਣਗੇ, ਗੱਲ ਕਰ ਲੈਣਾ। ਇੱਕ ਕਿਸਮ ਦਾ ਇਹ ਸੇਵਾ ਹੀ ਕਰ ਰਹੇ ਤੁਹਾਡੇ ਸਾਰਿਆਂ ਦੀ। ਅਸੀਂ ਪਿੱਛੇ ਜਿਹੇ ਇੱਕ ਆਰਗੇਨਾਈਜੇਸ਼ਨ ਦੀ ਗੱਲ ਕੀਤੀ ਸੀਗੀ, ਉਹ ਹੈਗੀ ਹੈ ਜੀ ਸਰਵ ਹਿਊਮੈਨਿਟੀ ਸਰਵ ਗਾਡ। ਇਹ ਚੰਡੀਗੜ੍ਹ ਦੇ ਕੋਲ ਇਹਨਾਂ ਦੇ 2 ਆਸ਼ਰਮ ਚੱਲ ਰਹੇ ਆ। ਇਹਨਾਂ ਨੂੰ ਯੂਜ਼ਡ ਕੱਪੜਿਆਂ ਦੀ ਜਾਂ ਕੋਈ ਮਾਲੀ ਸਹਾਇਤਾ ਦੀ ਜ਼ਰੂਰਤ ਹੈਗੀ ਆ, ਤੁਸੀਂ ਕਿਰਪਾ ਕਰਕੇ ਇਹਨਾਂ ਨੂੰ ਫੋਨ ਕਰ ਲੈਣਾ 98141 19214 95921 25457 ਤੇ ਮਨੀਸ਼ ਜੀ ਨੂੰ ਪੁੱਛ ਲੈਣਾ। ਉਹਨਾਂ ਨੂੰ ਜੋ ਤੁਹਾਨੂੰ ਚਾਹੀਦਾ ਤੁਹਾਨੂੰ ਦੱਸ ਦੇਣਗੇ। ਇਹ ਬੱਚਿਆਂ ਨੂੰ ਫ੍ਰੀ ਕਿਤਾਬਾਂ ਲੈ ਕੇ ਦਿੰਦੇ ਆ, ਲੋਕਾਂ ਦੇ ਘਰ ਬਣਾਉਣ 'ਚ ਮਦਦ ਕਰਦੇ ਆ, ਲੋਕਾਂ ਦੇ ਵਿਆਹ ਤੱਕ ਵੀ ਕਰਵਾਉਂਦੇ ਆ, ਮੈਡੀਕੇਸ਼ਨ ਆਪਰੇਸ਼ਨ ਸਾਰੇ ਇਹ ਟੋਟਲੀ ਫ੍ਰੀ ਆਫ ਕਾਸਟ ਕਰਵਾ ਰਹੇ ਹੈ। ਇਹ ਸੰਸਥਾ ਨਾਟ ਫॉर ਪ੍ਰੋਫਿਟ ਹੈ ਜੀ। ਇਹਨਾਂ ਨੂੰ ਤੁਹਾਡੀ ਮਦਦ ਜ਼ਰੂਰ ਚਾਹੀਦੀ ਹੈ, ਜ਼ਰੂਰ ਮਦਦ ਕਰਿਓ। ਤੇ ਇਹਨਾਂ ਦਾ ਨੰਬਰ ਤੁਹਾਨੂੰ ਚਾਹੀਦਾ ਹੈ, ਮੈਨੂੰ ਕਾਲ ਕਰਕੇ 647 333 2273 ਤੇ ਗੱਲ ਕਰ ਲੈਣਾ। ਹਾਂਜੀ ਰਮਿੰਦਰ ਜੀ, ਹੁਣ ਜਿਹੜਾ ਤੁਹਾਡਾ ਤੁਸੀਂ ਗੱਲ ਕੀਤੀ ਯੂਕਰੇਨ ਦੀ, ਉਹ ਤੁਹਾਨੂੰ ਕੀ ਲੱਗਦਾ ਕਿ ਉਹ ਐਸਕੇਲੇਟ ਹੋਊਗੀ, ਕੋਈ ਵੱਡੀ ਜੰਗ ਦਾ ਰੂਪ ਲੈ ਸਕਦੀ ਹੈ, ਕਿ ਸਿਰਫ ਇੱਕ ਫੋਕੇ ਪਟਾਕੇ ਹੈ ਜਿਹੜੇ ਸਿਰਫ ਲੋਕਾਂ ਦੀ ਧਿਆਨ ਡਿਵਰਟ ਕਰਨ ਵਾਸਤੇ ਕੀਤੇ ਜਾ ਰਹੇ? That's a good question, Paul ਜੀ। ਇਸ ਵਕਤ ਜਿਸ ਤਰ੍ਹਾਂ ਉਹਨਾਂ ਨੇ ਤਿੰਨੋਂ ਪਾਸੇ ਘੇਰਾ ਕੀਤਾ ਹੋਇਆ ਨਾ, ਮਤਲਬ ਕਿ ਉਹਨਾਂ ਦਾ ਪੂਰਾ ਤਿਆਰ ਹੈਗੇ ਨੇ ਅਟੈਕ ਕਰਨ ਨੂੰ। ਲੇਕਿਨ ਇੱਕ ਬ੍ਰਿਟਿਸ਼ ਇੰਟੈਲੀਜੈਂਸ ਰਿਪੋਰਟ ਆਈ ਹੈਗੀ ਹੈ ਕੱਲ, ਤੇ ਉਹ ਕਹਿੰਦੀ ਹੈ ਕਿ ਰਸ਼ੀਆ ਨੇ ਆਲਰੇਡੀ ਇੱਕ ਆਦਮੀ ਨੂੰ ਚੁਣ ਲਿਆ ਹੈਗਾ ਯੂਕਰੇਨ ਤੋਂ, ਜਿਹੜਾ ਕਿ ਉਹ ਯੂਕਰੇਨ ਪ੍ਰੈਜ਼ੀਡੈਂਟ ਨੂੰ ਰਿਪਲੇਸ ਕਰਨਗੇ। ਤੇ ਉਹ ਆਦਮੀ ਹੈਗਾ ਵਿਲ ਬੀ ਲਾਈਕ ਅ ਪਪੇਟ ਟੂ ਰਸ਼ੀਆ। ਉਹ ਜਿਸ ਤਰ੍ਹਾਂ ਕਿ ਵੀ ਕਈ ਕੰਟਰੀਆਂ ਵਿੱਚ ਇਸ ਤਰ੍ਹਾਂ ਦੇ ਹੈਗੇ ਨੇ ਨਾ, ਜਿਹੜੇ ਕਿ ਰਸ਼ੀਆ ਜੋ ਕਹਿੰਦਾ ਹੈ ਉਹ ਹਾਂਜੀ ਕਰਦੇ ਨੇ। ਉਹ ਕਹਿੰਦੇ ਨੇ ਰਸ਼ੀਆ ਦਾ ਪਲਾਨ ਹੈ ਕਿ ਇਹ ਜਿਹੇ ਬੰਦੇ ਨੂੰ ਉੱਥੇ ਇੰਚਾਰਜ ਬਣਾਉਣ ਦਾ, ਤੇ ਜਿਹਦਾ ਨਾਂ ਲਿਆ ਹੋਇਆ ਕਿ ਇਹਨੂੰ ਬਣਾਉਣਗੇ, ਉਹ ਪਬਲਿਕਲੀ ਕਹਿ ਰਿਹਾ ਨਹੀਂ ਮੈਨੂੰ ਕੋਈ ਨਹੀਂ ਪਤਾ ਇਹਦੇ ਬਾਰੇ। ਸੋ ਕੀ ਪਤਾ ਬਿਹਾਈਂਡ ਦ ਸੀਨਸ ਕੀ ਕੁਝ ਚੱਲ ਰਿਹਾ। ਲੇਕਿਨ ਇਹ ਜਿਹੜੀ ਇਫੈਕਟ ਪ੍ਰਭਾਵ ਹੋ ਰਿਹਾ ਨਾ ਮਾਰਕੀਟਸ ਤੇ, ਇਹਦਾ ਪ੍ਰਭਾਵ ਬੜਾ ਸੀਰੀਅਸ ਹੈ। ਕਿਉਂਕਿ ਜਿਹੜੇ ਕਿ ਨੈਸਡੈਕ ਜਿਹੜਾ ਹੈਗਾ ਐਕਸਚੇਂਜ ਆਫ ਹਾਈ ਟੈਕ ਸਟਾਕਸ, ਜਿੱਥੇ ਕਿ ਇਤਨਾ ਸੋਹਣਾ ਉੱਪਰ ਚੜ ਰਿਹਾ ਸੀ, ਪਿਛਲੇ ਹਫਤੇ ਵਿੱਚ 70% all the NASDAQ stocks, high-tech stocks, they fell at least 20%. And ਜੇ ਤੁਸੀਂ ਦੇਖੋ ਅੱਧੇ ਤੋਂ ਜ਼ਿਆਦਾ ਸਟਾਕਸ NASDAQ ਤੇ 40% ਤੋਂ ਜ਼ਿਆਦਾ ਡਿੱਗੇ ਨੇ। ਮਤਲਬ ਕਿ ਇਹ ਬੜੀ ਬੈਡ ਸਿਚੁਏਸ਼ਨ ਹੈ। ਨਾਲੇ ਤੁਹਾਨੂੰ ਪਤਾ ਹੀ ਅੱਜ ਕੱਲ ਜਿਹੜੇ ਭਾਵੇਂ SP 500 ਐਕਸਚੇਂਜ, ਭਾਵੇਂ NASDAQ ਐਕਸਚੇਂਜ, ਭਾਵੇਂ ਡਾਓ, ਮਤਲਬ ਕਿ ਬਿਜ਼ਨਸ ਬੜੀਆਂ ਆਪਣਾ ਨਾ ਉਹਨਾਂ ਦੀ ਬਹੁਤ ਵੱਡੀਆਂ ਹੋ ਗਈਆਂ ਨੇ ਬਿਜ਼ਨਸ। ਉਹ ਬਾਏ ਕਰਕੇ ਛੋਟੀਆਂ ਬਿਜ਼ਨਸ ਨੂੰ ਬਾਏ ਕਰਕੇ ਨਾ ਉਹ ਇੰਨੀਆਂ ਵੱਡੀਆਂ ਹੋ ਗਈਆਂ ਨੇ ਕਿ ਉਹਨਾਂ ਦਾ ਮਾੜਾ ਜਿਹਾ ਵੀ ਇਫੈਕਟ ਹੋਵੇ ਪ੍ਰਾਈਸ ਦੇ, ਜਾਂ ਥੱਲੇ ਆ ਜਾਣ ਜਾਂ ਬਿਲਕੁਲ, ਉਹ ਸਾਰੇ ਐਕਸਚੇਂਜ ਨੂੰ ਅਫੈਕਟ ਕਰਦਾ ਹੈ। ਬਿਲਕੁਲ ਕਰਦਾ ਜੀ, ਜਿੱਥੇ ਕਿ ਪਹਿਲੇ ਹੁੰਦਾ ਸੀ ਕਿ ਜਿਹੜੀ ਵਰਲਡ ਇਕਨੋਮੀ ਹੈ ਉਹ ਇੰਨੀ ਕਲੋਜ਼ਲੀ ਨਿਟ ਹੈਗੀ ਹੈ ਜੀ, ਕਿਉਂਕਿ ਉਹਦਾ ਬੈਨੀਫਿਟ ਵੀ ਹੈਗਾ ਤੇ ਨੁਕਸਾਨ ਵੀ ਹੈਗੇ ਆ। ਬੈਨੀਫਿਟ ਇਹ ਹੈ ਕਿ ਲੋਕਾਂ ਨੂੰ ਪ੍ਰੋਡਕਟਸ ਚੋਇਸ ਮਿਲ ਜਾਂਦੀ ਹੈ, ਕਿ ਹਰ ਇੱਕ ਥਾਂ ਦੇ ਜਿਹੜੇ ਸਸਤੀ ਮਿਲਦੀ, ਕਿਤੇ ਮਹਿੰਗੀ ਮਿਲਦੀ ਹੈ ਨਾ ਜੀ। ਤੇ ਦੂਸਰੀ ਗੱਲ ਹੈ ਕਿ ਜਦੋਂ ਇਦਾਂ ਦੇ ਇੰਸਟੈਂਸਿਸ ਹੁੰਦੇ ਆ ਕਿਤੇ, ਤੇ ਉਹ ਕਹਿੰਦੇ ਨੇ ਨੱਚਾ ਮੈਂ ਲੁਧਿਆਣੇ ਮੇਰੀ ਧਮਕ ਜਲੰਧਰ ਪੈਂਦੀ, ਉਹ ਵਾਲਾ ਕੰਮ ਹੋ ਜਾਂਦਾ। ਬਿਲਕੁਲ। ਤੇ ਇਹਦੇ ਨਾਲ ਸਾਨੂੰ ਪੂਰੀ ਉਮੀਦ ਹੈ ਕਿ ਰੇਟ ਇੰਟਰਸਟ ਰੇਟ ਵਧਣਗੇ। ਜਿੱਦਾਂ ਦੇ ਹਾਲਾਤ ਚੱਲ ਰਹੇ ਆ, ਬੈਂਕ ਰਿਸਪੌਂਡ ਕਰ ਸਕਦਾ। 25 ਬੇਸਿਸ ਪੁਆਇੰਟ ਕੋਈ ਐਡਾ ਵੱਡਾ ਰੇਟ ਇਨਕਰੀਜ਼ ਨਹੀਂ ਹੋਣਾ। ਜਿਨ੍ਹਾਂ ਦੀ ਫਿਕਸਡ ਹੈਗੀ ਆ ਉਹਨਾਂ ਨੂੰ ਫਰਕ ਨਹੀਂ ਪੈਣਾ, ਜਿਨ੍ਹਾਂ ਦੀ ਵੇਰੀਏਬਲ ਮੌਰਗੇਜ ਹੈਗੀ ਆ ਥੋੜ੍ਹਾ ਜਿਹਾ ਉਹਨੂੰ ਹਲਕਾ ਝਟਕਾ ਜ਼ਰੂਰ ਪਊਗਾ। ਪਰ ਇਹ ਸੋਚੋ ਕਿ ਚਲੋ ਤੁਸੀਂ ਮਹੀਨੇ ਦੇ 6 ਕੌਫੀਆਂ ਪੀਂਦੇ ਸੀ, ਹੁਣ 4 ਕਰਦੇ, ਉਹਦੇ ਨਾਲ ਸਰ ਜੂ ਕਿਤੇ ਨਾ ਕਿਤੇ ਤੁਹਾਡਾ।
ਤੇ ਦੂਸਰੀ ਗੱਲ ਇਹ ਹੈ ਕਿ ਅਸੀਂ ਰਮਿੰਦਰ ਜੀ ਵਿੱਚ ਨਾ ਕੁਝ ਸਾਨੂੰ ਕੁਐਸਚਨ ਆਉਂਦੇ ਆ, ਅਸੀਂ ਕੁਐਸਚਨਾਂ ਦੇ ਜਵਾਬ ਵੀ ਲੈਂਦੇ ਆ, ਲੋਕਾਂ ਕੋਲ ਲੈਣ ਦੀ ਕੋਸ਼ਿਸ਼ ਕਰਦੇ ਆ। ਵਾਧਵਾਨੀ ਸਾਹਿਬ ਕਹਿੰਦੇ ਆ ਕਿ ਹਲੇ ਨਹੀਂ, ਉਹਨਾਂ ਨੇ ਸ਼ੋਅ ਤੋਂ ਬਾਅਦ ਫਿਰ ਕਾਫੀ ਲੈਣੀ ਹੈ। ਠੀਕ ਹੈ, ਜ਼ਰੂਰ ਲੈ ਸਕਦੇ ਆ। ਸਾਨੂੰ ਅਸੀਂ ਕੱਲ ਗੱਲ ਕੀਤੀ ਸੀ ਥੋੜੀ ਜਿਹੀ ਪ੍ਰੋਪਰਟੀ ਸਟੈਂਡਰਡਸ ਦੀ ਰਮਿੰਦਰ ਜੀ, ਕਿ ਪ੍ਰੋਪਰਟੀ ਸਟੈਂਡਰਡ ਦਾ ਮਤਲਬ ਇਹ ਹੈ ਕਿ ਜੇ ਤੁਸੀਂ ਘਰ ਲੈ ਲਿਆ, ਦਾ ਮਤਲਬ ਇਹ ਨਹੀਂ ਤੁਸੀਂ ਜਿੱਦਾਂ ਮਰਜ਼ੀ ਉਸ ਰਹੋ, ਜਿੰਨਾ ਮਰਜ਼ੀ ਲਾਊਡਨੈਸ ਕਰੀ ਜਾਓ, ਨੋਇਜ਼ ਪਾਈ ਜਾਓ, ਕੰਧਾਂ ਤੋੜੀ ਜਾਓ। ਉਹਦੇ ਤੇ ਮਿਊਨਿਸਪੈਲਿਟੀਜ਼ ਦੇ ਬਾਇਲਾਜ਼ ਬਣੇ ਆ। ਮਿਊਨਿਸਪੈਲਿਟੀ ਦਾ ਬਾਇਲਾਜ਼ ਤੇ ਮਿਸੀਸਾਗਾ 'ਚ ਇਹ ਵੀ ਕਹਿੰਦਾ ਕਿ ਹੁਣ ਬੜਾ ਅਜੀਬੋ ਗਰੀਬ ਜਿਹਾ ਬਾਇਲਾ ਹੈ, ਸੁਣੇ ਧਿਆਨ ਨਾਲ ਸੁਣਿਓ। ਉਹ ਕਹਿੰਦੇ ਕਿ ਜਿਹੜੀ ਤੁਹਾਡੀ ਪਿੱਛੇ ਬੈਕਯਾਰਡ ਦੇ ਵਿੱਚ ਜੇ ਤੁਸੀਂ ਕਲੋਜ਼ ਲਾਈਨ ਲਗਾਈ ਹੈ, ਸਿਰਫ ਇੱਕੋ ਕਲੋਜ਼ ਲਾਈਨ ਲਗਾ ਸਕਦੇ ਹੋ, ਉਹ ਵੀ 3 ਮੀਟਰ ਜਿਹੜੀ ਹੈ ਨੇਬਰ ਦੀ ਫੈਂਸ ਤੋਂ ਦੂਰ ਹੋਣੀ ਚਾਹੀਦੀ ਹੈ ਤੇ 3-3.5 ਮੀਟਰ ਉੱਚੀ ਹੋਣੀ ਚਾਹੀਦੀ ਹੈ, ਇਸ ਤੋਂ ਉੱਤੇ ਨਹੀਂ ਜਾ ਸਕਦੀ। ਤੇ ਇਵਨ ਤੁਸੀਂ ਪੁਲੀ ਸਿਸਟਮ ਵੀ ਯੂਜ਼ ਨਹੀਂ ਕਰ ਸਕਦੇ ਜਿਹੜਾ ਕਿ ਉਹਦੀ ਹਾਈਟ ਨੂੰ ਇਨਕਰੀਜ਼ ਕਰ ਦਿੰਦਾ। ਤੇ ਉਹ ਜਿਹੜੀ ਕਲੋਜ਼ ਲਾਈਨ ਹੈਗੀ ਆ, ਉਹ ਇੱਕ ਨਾਰਮਲ ਬੰਦੇ ਦੇ ਭਾਵੇਂ ਸਟੈਪ ਸਟੂਲ ਤੇ ਖੜੇ ਜਾਂ ਕਿਸੇ ਹਾਈ ਪਲੇਟਫਾਰਮ ਤੇ ਖੜੇ ਐਕਸੈਸਿਬਲ ਹੋਣੀ ਚਾਹੀਦੀ ਹੈ। ਇੱਕ ਤੋਂ ਜ਼ਿਆਦਾ ਤੁਸੀਂ ਉਹ ਕਲੋਜ਼ ਲਾਈਨ ਲਗਾ ਨਹੀਂ ਸਕਦੇ। ਦੱਸੋ ਇਸ ਚੀਜ਼ ਬਾਰੇ ਕੋਈ ਪਰਵਾਹ ਕਰਦਾ? ਮੈਂ ਤੁਹਾਨੂੰ ਕਈ ਘਰ ਦਿਖਾ ਦੇਣਾ ਸਾਡੇ ਪੀਲ ਰੀਜਨ ਦੇ ਵਿੱਚ, ਇੱਥੇ 3-3 ਲੱਗੀਆਂ ਹੋਈਆਂ ਲੈਣਾ, ਉਹ ਵੀ ਨਹੀਂ, ਉਹ ਫੈਂਸ ਦੇ ਉੱਤੇ ਹੀ ਕੱਪੜੇ ਪਾਏ ਹੋਏ ਆ। ਠੀਕ ਹੈ, ਤੁਹਾਡਾ ਕੀ ਖਿਆਲ ਹੈ ਤੁਹਾਡਾ ਕੀ ਖਿਆਲ ਹੈ ਜੇ ਕਲੋਜ਼ ਲਾਈਨ ਹੈਂਗ ਕਰਕੇ ਕੱਪੜੇ ਬਾਹਰ ਸੁਕਾਉਣ ਨਾਲ ਪ੍ਰੋਪਰਟੀ ਦੀ ਵੈਲਿਊ ਇਫੈਕਟ ਹੁੰਦੀ ਹੈ? ਵੈਲਿਊ ਇਫੈਕਟ ਹੁੰਦੀ ਸਰ, ਬਾਈ ਲਾਅ ਹੈ, ਉਹਨਾਂ ਨੇ ਕਿਹਾ ਕਿ ਤੁਸੀਂ ਇੱਕ ਤੋਂ ਵੱਧ ਤਾਰ ਨਹੀਂ ਲਗਾ ਸਕਦੇ, ਗੱਲ ਖਤਮ ਹੋ ਗਈ। ਗੱਲ ਹੈ ਕਿ ਐਨਫੋਰਸਮੈਂਟ ਨਹੀਂ ਹੁੰਦੀ ਇਹਨਾਂ ਚੀਜ਼ਾਂ ਦੀ। ਤੁਹਾਡੇ ਆਪਣੀ ਵਿਊ ਕੀ ਹੈ ਕਿ ਵੀ ਇਹ ਲਗਾਉਣ ਨਾਲੋਂ ਪ੍ਰੋਪਰਟੀ ਵੈਲਿਊ ਇਫੈਕਟ ਹੁੰਦੀ ਹੈ? ਨਹੀਂ, ਕਲੋਥ ਲਾਈਨ ਤੇ ਦੇਖੋ ਪਿਛਲੇ ਪਾਸੇ ਆ, ਫਰੰਟ ਦੇ ਉੱਤੇ ਲਾਉਣ ਨਾਲ ਜ਼ਰੂਰ ਤੁਹਾਡੀ ਉਹਦੀ ਦਿੱਖ 'ਚ ਫਰਕ ਪੈਂਦਾ। ਕਈ ਕੰਡੋਮੀਨੀਅਮਸ ਬਿਲਡਿੰਗ ਦੇ ਉੱਤੇ ਉਹਨਾਂ ਦੇ ਸਟ੍ਰਿਕਟ ਬਾਇਲਾਜ਼ ਹੈਗੇ ਆ ਕੰਡੋ ਕਾਰਪੋਰੇਸ਼ਨ ਦੇ ਕਿ ਤੁਸੀਂ ਆਪਣੀ ਬਾਲਕਨੀ 'ਚ ਜਾਂ ਫਰੰਟ ਦੇ ਉੱਤੇ ਕੱਪੜੇ ਨਹੀਂ ਸੁਕਾ ਸਕਦੇ। ਯੂ ਕੈਨ ਨੋਟ ਡਿਸਪਲੇ ਦੈਟ। ਝੰਡੇ ਨੇ ਫਾਲਤੂ ਲਾ ਸਕਦੇ, ਪਰ ਲੋਕੀ ਹਟਦੇ ਨਹੀਂ ਗੇ। ਉਹਦੀ ਵਜ੍ਹਾ ਇੱਕੋ ਹੀ ਹੈ ਕਿ ਐਨਫੋਰਸਮੈਂਟ ਦੀ ਕਮੀ ਹੈ, ਕਿਉਂਕਿ ਜਦੋਂ ਸਿਟੀ ਕੋਲ ਵੱਡੇ ਇਸ਼ੂਜ਼ ਹੁੰਦੇ ਆ, ਫਿਰ ਨਿੱਕੇ ਨਿੱਕੇ ਇਸ਼ੂ ਨੂੰ ਪਰਵਾਹ ਨਹੀਂ ਕਰਦੇ। ਉਹ ਕਹਿੰਦੇ ਠੀਕ ਹੈ ਕਲੋਥ ਲਾਈਨ। ਹਾਂਜੀ, ਇਹਦੀ ਇੱਕ ਬੜੀ ਇੰਟਰਸਟਿੰਗ ਗੱਲ ਹੈਗੀ ਹੈ ਕਿ ਇੱਕ ਪਾਸੇ ਨਾ ਹੁਣ ਗਵਰਨਮੈਂਟ, ਮਿਊਨਿਸਿਪਲ ਗਵਰਨਮੈਂਟ, ਪ੍ਰੋਵਿੰਸ਼ੀਅਲ ਗਵਰਨਮੈਂਟ, ਫੈਡਰਲ ਗਵਰਨਮੈਂਟ ਸਾਰੇ ਲਾਊਡਲੀ ਅਨਾਊਂਸ ਕਰ ਰਹੇ ਨੇ ਕਿ ਇਨਵਾਇਰਮੈਂਟ, ਕਲਾਈਮੇਟ ਚੇਂਜ ਬੜੀ ਸੀਰੀਅਸ ਚੀਜ਼ ਹੈ, ਤੁਸੀਂ ਇਹਨਾਂ ਦਾ ਖਿਆਲ ਰੱਖੋ, ਇਨਵਾਇਰਮੈਂਟਲ ਖਿਆਲ ਰੱਖੋ, ਬਹੁਤੀਆਂ ਮਸ਼ੀਨਾਂ ਨਾ ਚਲਾਓ, ਬਹੁਤੇ ਆਪਣੇ ਨਾਲੇ ਮਤਲਬ ਹੈ ਕਿ ਜੇ ਕਿਸੇ ਨੇ ਕੱਪੜੇ ਸੁਕਾਣੇ ਹੋਣ ਬਾਹਰ to avoid using a dryer, ਮਤਲਬ ਕਿ ਕਲਾਈਮੇਟ ਚੇਂਜ ਵਾਸਤੇ, এনवायरमेंट ਵਾਸਤੇ ਅੱਛਾ ਹੋਏਗਾ। ਸੋ ਇੱਕ ਪਾਸੇ ਗਵਰਨਮੈਂਟ ਕਹਿ ਰਹੀ ਹੈ ਕਿ ਕੁਝ ਕਰੋ এনवायरमेंट ਵਾਸਤੇ, ਦੂਸਰੇ ਪਾਸੇ ਕਹਿ ਰਹੀ ਹੈ ਕਿ ਕੱਪੜੇ ਨਾ ਸੁਕਾਓ ਬਾਹਰ। ਗਵਰਨਮੈਂਟ ਕਹਿੰਦੀ ਹੈ ਜੀ, ਉਹ ਜਿਹੜੇ ਮੈਨੂਫੈਕਚਰਰ ਉਹ ਕਹਿੰਦੇ ਜੀ એનર્ਜੀ ਐਫੀਸ਼ੀਐਂਟ ਡਰਾਇਰ ਲੈ ਕੇ ਆਓ, ਥੋੜੀ ਤੁਹਾਡੀ ਹਾਈਡਰੋ ਜ਼ਿਆਦਾ ਸੇਵ ਕਰਨਗੇ, ਜਾਂ ਗੈਸ ਫਾਇਰਡ ਡਰਾਇਰ ਲੈ ਕੇ ਆਓ ਜਿੱਥੇ ਤੁਹਾਡੀ ਉਹ ਵਰਤੋਂ ਘੱਟ ਹੁੰਦੀ ਹੈ। ਹੁਣ ਇਹਨਾਂ ਦਾ ਸੱਜਣ ਦਾ ਕੁਐਸਚਨ ਹੈ ਮੋਂਗਾ ਸਾਹਿਬ ਦਾ ਕਿ ਨੇਬਰ ਦੀ ਜਿਹੜੀ ਰੂਫ ਆ ਉਹ ਤੇ ਲੂਜ਼ ਸਟਫ ਲੱਗਾ ਹੋਇਆ, ਕਿਉਂਕਿ ਜਦੋਂ ਲੂਜ਼ ਸਟਫ ਲੱਗਾ ਤੇ ਉਹ ਤੁਹਾਡੇ ਦੂਜੇ ਘਰਾਂ ਦਾ ਡੈਮੇਜ ਵੀ ਕਰਦਾ, ਡਿੱਗਦਾ ਵੀ ਹੈ। ਤੇ ਇਹਦਾ ਤਾਂ ਇੱਕੋ ਇਲਾਜ ਹੈ ਕਿ ਸਿਟੀ ਨੂੰ ਕਾਲ ਕਰ ਸਕਦੇ ਹੋ। ਸਿਟੀ ਦੀ ਲਾਈਨ 311 ਮੋਸਟਲੀ ਬਹੁਤ ਮਿਊਨਿਸਪੈਲਿਟੀ 'ਚ ਕੰਮ ਕਰਦੀ ਹੈ। 311 ਕਾਲ ਕਰੋ, ਪ੍ਰੋਪਰਟੀ ਸਟੈਂਡਰਡ ਨਾਲ ਗੱਲ ਕਰੋ, ਕੰਪਲੇਂਟ ਫਾਈਲ ਕਰੋ, ਤੁਹਾਡੀ ਇਨਫੋਰਮੇਸ਼ਨ ਲੈਣਗੇ ਸਾਰੀ ਉਹ। ਤੇ ਜੇ ਰੂਫ ਡੈਮੇਜਡ ਹੈਗੀ ਆ, ਉਹਨਾਂ ਨੇ ਨੋਟਿਸ ਦੇਣਾ, 24 ਆਵਰ ਤਾਂ ਰਿਸਪੌਂਡ ਕਰਦੇ ਆ, ਫਿਰ ਉਹਨਾਂ ਨੇ ਨੋਟਿਸ ਦੇਣਾ। ਨੋਟਿਸ ਦੇ ਕੇ ਜੇ ਉਹ ਮਕਾਨ ਮਾਲਕ ਨੇ ਉਹਨੂੰ ਫਿਕਸ ਨਹੀਂ ਕੀਤਾ ਤੇ ਸਿਟੀ ਉਹਨੂੰ ਫਿਕਸ ਆਪ ਵੀ ਕਰਵਾ ਸਕਦੀ ਹੈ। ਤੇ ਉਹ ਸਾਰਾ ਜਿਹੜਾ ਬਿੱਲ ਹੈਗਾ ਉਹ ਸਾਰਾ ਬੰਦੇ ਨੂੰ ਦੇਣਾ ਪੈਣਾ, ਕਿਉਂਕਿ ਸਿਟੀ ਦੇ ਪੈਸੇ ਕੋਈ ਲੈ ਕੇ ਭੱਜ ਨਹੀਂ ਸਕਦਾ। ਉਹਨਾਂ ਨੇ ਮਕਾਨ ਤੇ ਲੀਨ ਚਾੜ ਦੇਣਾ, ਉਸ ਤੋਂ ਬਾਅਦ ਤੁਸੀਂ ਜੋ ਮਰਜ਼ੀ ਜ਼ੋਰ ਲਾ ਲਓ, ਮਕਾਨ ਵਿਕਣਾ ਨਹੀਂਗਾ ਤੇ ਉਹ ਦੇਣਾ ਪੈਣਾ। ਪਰ ਇੱਕ ਪ੍ਰੋਸੈਸ ਹੈ ਜੀ, ਹੋ ਸਕਦਾ ਤੁਹਾਡੇ ਜਿਹੜਾ ਗੁਆਂਢੀ ਆ ਉਹਨੂੰ ਥੋੜ੍ਹੀ ਜਿਹੀ ਅਕਲ ਆ ਜਾਵੇ ਤਾਂ ਇਸ ਚੀਜ਼ ਨੂੰ ਫਿਕਸ ਕਰ ਲਵੇ। ਕਈ ਵਾਰੀ ਹੁੰਦਾ ਕੀ ਹੈ ਰਵਿੰਦਰ ਜੀ ਕਿ ਇੱਦਾਂ ਦੇ ਜਿਹੜੇ ਮਕਾਨ ਹੈ ਨਾ ਜੀ, ਆਂਢ ਗੁਆਂਢ ਦੇ ਮਕਾਨਾਂ ਦੀ ਕੀਮਤ ਵੀ ਡਰੋਪ ਕਰ ਦਿੰਦੇ, ਕਿਉਂਕਿ ਜਿਹੜਾ ਬੰਦਾ ਬਾਹਰ ਹੈ ਉਹ ਦੇਖਦਾ ਯਾਰ ਮਕਾਨ ਦੇ ਆਲੇ ਦੁਆਲੇ ਮਾੜੇ ਹੀ ਆ, ਪਤਾ ਨਹੀਂ ਇੱਥੇ ਲੈਣਾ ਵੀ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ। ਨਾਲੇ ਉੱਥੇ ਐਡਮਿੰਟਨ ਜਿਹੜੇ ਮੇਰਾ ਘਰ ਹੁੰਦਾ ਸੀ, ਉੱਥੇ ਨਾਲ ਦੇ ਗੁਆਂਢੀ ਸੀ, ਉਹਨੇ ਆਪਣੀ ਟਾਇਰ ਦੀ ਬਿਜ਼ਨਸ, ਯੂਜ਼ ਟਾਇਰ ਦੀ ਬਿਜ਼ਨਸ ਸ਼ੁਰੂ ਕੀਤੀ ਸੀ।
ਜੀ ਜਿੱਥੋਂ ਵੀ ਇਕੱਠੇ ਕਰ ਸਕਦਾ ਸੀ, ਟਾਇਰ ਲੈ ਕੇ ਆਪਣੇ ਬੈਕਯਾਰਡ ਸੁੱਟਦਾ ਸੀ। ਜੀ ਜੀ ਇੱਕ ਤਾਂ ਬੜੀ ਸੀਰੀਅਸ ਫਾਇਰ ਦੀ ਡੈਮੇਜ ਰਿਸਕ ਹੁੰਦੀ ਹੈ, ਇਹ ਦੂਸਰੇ ਜੀ ਤਾਂ visually it's very very bad to look at a house filled with all old dirty tires, you know. ਵਿਜ਼ੂਅਲੀ ਬੜਾ ਬੁਰਾ ਲੱਗਦਾ ਜੀ। ਇਹਦੇ ਚ ਕੀ ਹੈ ਕਿ ਜਿਹੜੇ ਆਕੂਪੇਸ਼ਨ ਵੀ ਹੈਗੇ ਆ ਉਹ ਮਨਾ ਕੀਤੇ ਹੋਏ ਆ ਜੀ। ਯੂ ਕੈਨ ਨਾਟ ਹੈਵ ਸਰਟਨ ਕਾਈਂਡ ਆਫ ਆਕੂਪੇਸ਼ਨ ਇਨ ਦਾ ਹਾਊਸਿਸ। ਉਹਦੇ ਚੋਂ ਇਹ ਆਇਲ ਚੇਂਜ ਵਾਲੇ ਆ, ਮੋਟਰ ਮਕੈਨਿਕ ਵਾਲੀਆਂ ਜਿਹੜੀਆਂ ਜਾਂ ਈਵਨ ਹਾਂ ਤੁਹਾਡੇ ਜਿਹੜੀਆਂ ਬਾਡੀ ਰਬ ਪਾਰਲਰਸ ਹੈਗੀਆਂ ਉਹ ਵੀ ਤੁਸੀਂ ਨਹੀਂ ਖੋਲ ਸਕਦੇ ਆਪਣੇ ਮਕਾਨਾਂ ਦੇ ਅੰਦਰ। ਸਿਟੀ ਮਤਲਬ ਇਹ ਤਾਂ ਮਿਸਿਸਾਗਾ ਦੀ ਗੱਲ ਕਰਦਾ, ਪਰ ਸਿਟੀ ਨੇ ਇਹ ਪ੍ਰੋਪਰ ਲੈਜਿਸਲੇਸ਼ਨ ਕ੍ਰੀਏਟ ਕੀਤੇ ਹੋਏ ਆ। ਹੁਣ ਉਹਨਾਂ ਦੀ ਸਿਰਫ ਪ੍ਰੋਬਲਮ ਇਹ ਹੈ ਕਿ ਅਸੀਂ ਆਂਢ ਗੁਆਂਢ ਜਿਹੜੇ ਆ ਅੱਖਾਂ ਬੰਦ ਕਰ ਲੈਂਦੇ ਆ, ਕੰਪਲੇਂਟ ਨਹੀਂ ਕਰਦੇ। ਅਨਆਥੋਰਾਈਜ਼ ਟ੍ਰੈਫਿਕ ਆ ਰਿਹਾ, ਸਾਨੂੰ ਨਹੀਂ ਪਤਾ ਕਿਹੜਾ ਬੰਦਾ ਕਿਹੜੇ ਮਕਾਨ 'ਚ ਕੀ ਕਰ ਰਿਹਾ। ਜ਼ੀਰੋ ਕੰਟਰੋਲ ਆ, ਉਸ ਕਰਕੇ ਜਿਹੜੇ ਕ੍ਰਾਈਮ ਦੇ ਨਹੀਂ, ਨਾਲੇ ਰਿਸਕ ਹੀ ਬੜਾ ਹੁੰਦਾ ਹੈ ਕਿ ਕਈ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ ਨਾ, ਉਹਨਾਂ ਦੀ ਬੈਕਗ੍ਰਾਉਂਡ ਵੀ ਕਈ ਵਾਰੀ ਨਾ ਡੇਂਜਰਸ ਹੁੰਦੀ ਹੈ, ਕ੍ਰਿਮੀਨਲ ਹੁੰਦੇ ਨੇ ਜੀ। ਉਹ ਡਰਦੇ ਕਰਕੇ ਜੀ ਲੋਕੀ ਕਰਦੇ ਨਹੀਂਗੇ। ਤੇ ਪਰ ਤੁਸੀਂ ਆਕੂਪੇਸ਼ਨ ਉੱਥੇ ਰਨ ਨਹੀਂ ਕਰ ਸਕਦੇ, ਇਹ ਇੱਕ ਉਹਨਾਂ ਵੱਲੋਂ ਕਲੀਅਰ ਕੱਟ ਲਿਖਿਆ ਹੋਇਆ। ਤੇ ਉਸ ਦੇ ਨਾਲ ਅਸੀਂ ਹੁਣ ਦੂਜਾ ਕੁਐਸਚਨ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹਾਂ। ਇਹ ਬੜਾ ਅਜੀਬੋ-ਗਰੀਬ ਆਨਸਰ ਹੈ ਜੀ, ਜਵਾਬ ਇਹਦਾ ਮੈਨੂੰ ਸਮਝ ਨਹੀਂ ਆਉਂਦਾ ਕੀ ਦੇਵਾਂ। ਵਾਈ ਰੀਅਲ ਏਸਟੇਟ ਪੀਪਲ ਪ੍ਰੋਵਾਈਡ ਫ੍ਰੀ ਐਸਟੀਮੇਟ। ਸਗੋਂ ਚੰਗੀ ਗੱਲ ਹੈ ਤੁਹਾਨੂੰ ਫ੍ਰੀ ਐਸਟੀਮੇਟ ਮਿਲ ਰਿਹਾ, ਕੋਈ ਪੈਸਾ ਨਹੀਂ ਚਾਰਜ ਕਰ ਰਿਹਾ। ਹੁਣ ਇਹਦੀ ਵੀ ਕੀ ਤਕਲੀਫ ਹੋਣੀ ਦੱਸੋ? ਤੁਸੀਂ ਹੁਣ ਦੱਸੋ। ਦੇਖੋ ਜੀ, ਹਰ ਇੱਕ ਰੀਅਲ ਏਸਟੇਟ ਵਾਲੇ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਉਹਨੂੰ ਇੱਕ ਮੌਕਾ ਮਿਲ ਜੇ ਸੈਲਰ ਦੇ ਰੂਬਰੂ ਹੋਣ ਦਾ, ਤੇ ਉੱਥੇ ਉਹ ਆਪਣੀ ਕਹਿ ਲਓ ਕਿ ਕਾਬਲੀਅਤ ਨੂੰ ਡਿਸਪਲੇ ਕਰ ਸਕੇ ਜੀ, ਮੈਂ ਬਹੁਤ ਵਧੀਆ ਬੰਦਾ ਤੇ ਮੇਰੇ ਤੇ ਟਰਸਟ ਕਰੋ। ਹੁਣ ਜੇ ਕਿਸੇ ਨੇ ਪ੍ਰਾਈਸ ਇਵੈਲੂਏਸ਼ਨ ਲਈ ਕਾਲ ਕੀਤੀ ਆ ਤਾਂ ਇਹਦਾ ਮਤਲਬ ਇੱਕ ਤਾਂ ਇਹ ਨਿਕਲਦਾ ਕਿ ਉਹਨਾਂ ਨੇ ਮਕਾਨ ਵੇਚਣਾ ਜਾਂ ਉਹਦੇ ਬਾਰੇ ਸੋਚ ਰਹੇ ਆ, ਕਿਉਂਕਿ ਆਮ ਤੌਰ ਤੇ ਲੋਕੀ ਮਕਾਨ ਵੇਚਣ ਤੋਂ 4-5 ਮਹੀਨੇ ਪਹਿਲਾਂ ਸੋਚਣਾ ਸ਼ੁਰੂ ਕਰ ਦਿੰਦੇ ਆ ਕਿ ਅਸੀਂ ਇਹਨੂੰ ਕੱਢੀਏ ਤੇ ਅਸੀਂ ਅਗਲਾ ਆਪਣਾ ਨੈਕਸਟ ਸਟੈਪ ਯੂਜ਼ ਕਰੀਏ। ਇਹਦਾ ਮਤਲਬ ਸਮਥਿੰਗ ਇਜ਼ ਕੁਕਿੰਗ ਇਨ ਦੇਅਰ ਮਾਈਂਡ। ਤੋ ਇਸ ਮੌਕੇ ਨਾਲ ਫ੍ਰੀ ਇਵੈਲੂਏਸ਼ਨ ਕਰਕੇ ਇੱਕ ਏਜੰਟ ਨੂੰ ਇੱਕ ਮੌਕਾ ਮਿਲਦਾ ਤੁਹਾਡੇ ਸਾਹਮਣੇ ਆਉਣ ਦਾ। ਬਾਕੀ ਇਹ ਹੁੰਦਾ ਕਿ ਓਬਲੀਗੇਟਰੀ ਨਹੀਂ ਹੁੰਦੀਆਂ, ਤੁਸੀਂ ਉਹਦੇ ਨਾਲ ਕੰਮ ਨਹੀਂ ਕਰਨਾ ਨਾ ਕਰੋ। ਮੈਂ ਵੀ ਦੇਖਿਆ ਕਿ ਅਸੀਂ ਕਈ ਵਾਰੀ ਇਵੈਲੂਏਸ਼ਨ ਕਰ ਦਿੰਦੇ ਹਾਂ, ਸ਼ੁਰੂ 'ਚ ਕਰਦਾ ਸੀ, ਹੁਣ ਨਹੀਂ ਕਰਦੇ ਸੀਗੇ ਤੇ ਅਸੀਂ 2-2 3-3 ਘੰਟੇ ਸਪੈਂਡ ਕਰਕੇ ਇਵੈਲੂਏਟ ਕਰਨੀ ਪ੍ਰਾਪਰਟੀ, 2-3 ਤਰੀਕੇ ਯੂਜ਼ ਕਰਨੇ, ਫਿਰ ਉਹ 8-10 ਪੇਜ ਦਾ ਸ਼ੀਟ ਬਣਾ ਕੇ ਦੇਣੀ, ਪੈਕੇਜ ਬਣਾ ਕੇ ਦੇਣਾ, ਤੇ ਪਤਾ ਲੱਗਣਾ ਸੀ ਉਹਨਾਂ ਨੇ ਆਪ ਹੀ ਸੇਲ ਤੇ ਲਾਇਆ। 4-5 ਏਜੰਟਾਂ ਤੋਂ ਪ੍ਰਾਈਸ ਲੈ ਲਿਆ ਤੇ ਉਹਦਾ ਐਵਰੇਜ ਕੱਢ ਕੇ ਉਹਨਾਂ ਨੇ ਮਾਰਕੀਟ 'ਚ ਆਪ ਲਗਾ ਦਿੱਤਾ। ਉਹ ਕਈ ਵਾਰੀ ਕਈ ਲੋਕਾਂ ਨੇ ਆਪਣੇ ਫੈਮਿਲੀ ਟਾਈਮ ਛੱਡ ਕੇ ਸਿਰਫ ਇਸ ਲਈ ਕਿ ਇੱਕ ਬਿਜ਼ਨਸ ਦੀ ਇੱਕ ਗੁੰਜਾਇਸ਼ ਮਿਲਦੀ ਹੈ ਅਗਲੇ ਨੂੰ ਕਿ ਯਾਰ ਮੈਨੂੰ ਜੇ ਮੌਕਾ ਮਿਲਿਆ, ਚੱਲ ਮੈਂ ਆਪਣੀ ਜਨਾਨੀ ਨੂੰ ਬੱਚਿਆਂ ਨੂੰ ਫਿਲਮ ਕੱਲ੍ਹ ਦਿਖਾ ਲਿਆਉਂਗਾ, ਅੱਜ ਮੈਂ ਇਵੈਲੂਏਸ਼ਨ ਕਰਾਂਗਾ। ਤੇ ਉਹਨਾਂ ਲੋਕਾਂ ਨੂੰ ਫਿਰ ਬੜੇ ਔਖੇ ਸਬਕ ਮਿਲੇ ਆ ਕਿ ਜਾ ਕੇ ਤੇ ਬਾਅਦ 'ਚ ਪਤਾ ਲੱਗਾ ਜੀ ਉਹਨਾਂ ਨੇ ਕਿਸੇ ਬਹੁਤ ਹੀ ਜਿਹੜੇ ਘੱਟ ਤੋਂ ਘੱਟ ਕਮਿਸ਼ਨ ਚਾਰਜ ਕਰ ਸਕਦੇ ਆ ਬੰਦੇ, ਉਹਨਾਂ ਨਾਲ ਲਿਸਟ ਕਰ ਲਿਆ ਮਕਾਨ। ਤੇ ਇਹ ਬੰਦਾ ਕਹਿੰਦਾ ਯਾਰ ਮੈਂ ਆਪਣਾ ਜ਼ੋਰ ਪੂਰਾ ਲਾਇਆ, ਪਰਿਵਾਰ ਦਾ ਵੀ ਟਾਈਮ ਮਿਸ ਕੀਤਾ, ਤੇ ਉਹ ਫਿਰ ਗਿਲਟੀ ਵੀ ਫੀਲ ਕਰਦੇ ਆ ਤੇ ਫਰਸਟ੍ਰੇਟ ਵੀ ਫੀਲ ਕਰਦੇ ਆ। ਪਰ ਇਹ ਇੱਕ ਕਿਸਮ ਦਾ ਕਹਿ ਲਓ ਕਿ ਬਿਜ਼ਨਸ ਐਕਸਪੈਂਸ ਹੈ, ਅਗਲੇ ਨੂੰ ਮੌਕਾ ਮਿਲਿਆ ਤੁਹਾਡੇ ਸਾਹਮਣੇ ਆਉਣ ਦਾ, ਗੱਲ ਕਰਨ ਦਾ, ਇਸ ਲਈ ਤੁਹਾਨੂੰ ਫ੍ਰੀ ਸਰਵਿਸ ਦਿੰਦੇ ਆ। ਪਰ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਪੈਸੇ ਦੇਣੇ ਚਾਹੁੰਦੇ ਹੋ ਤੇ ਬਿਲਕੁਲ ਦਿਓ, ਪਰ ਪੈਸੇ ਤੁਸੀਂ ਏਜੰਟ ਨੂੰ ਨਹੀਂ ਦੇ ਸਕਦੇ, ਬ੍ਰੋਕਰੇਜ ਨੂੰ ਹੀ ਪੇ ਕਰ ਸਕਦੇ ਹੋ। ਏਜੰਟਸ ਡਾਇਰੈਕਟਲੀ ਕੋਈ ਕੈਸ਼ ਨਹੀਂ ਲੈ ਸਕਦੇ ਜੀ। Every cent has to be routed through the brokerage office. ਉਹੀ ਗੱਲ ਹੋਈ ਨਾ, ਜਿਹੜਾ ਕਿ when I was a financial advisor, working actively, ਉਦੋਂ ਕੋਈ ਨਾ ਕੋਈ ਆ ਕੇ ਪੁੱਛਦਾ ਸੀ, ਸਲਾਹ ਲੈਂਦਾ ਸੀ ਇਸ ਬਾਰੇ ਉਸ ਬਾਰੇ, ਤੇ ਉਦੋਂ ਹਾਲੀ ਕੋਈ ਪੱਕਾ ਬਿਜ਼ਨਸ ਸਾਨੂੰ ਨਹੀਂ ਹਾਲੀ ਫੈਸਲਾ ਕੀਤਾ ਸਾਨੂੰ ਬਿਜ਼ਨਸ ਦੇਣ ਦਾ। ਤਾਂ ਇਸ ਲਈ ਅਸੀਂ ਕਹਿੰਦੇ ਸੀ ਚਲੋ ਕਲਾਇੰਟਸ ਨੂੰ ਮਿਲਣ ਵਾਸਤੇ ਜਾਂ ਕਲਾਇੰਟ ਦੇ ਓਪਰਚੁਨਿਟੀ ਵਾਸਤੇ ਸ਼ਾਇਦ ਬਣ ਜਾਵੇ ਕਲਾਇੰਟ, ਉਸ ਕਰਕੇ ਅਸੀਂ ਆਪਣਾ ਫ੍ਰੀ ਟਾਈਮ ਦਿੰਦੇ ਸੀ, ਉਹਦੇ ਆਪਣੇ ਕੁਐਸਚਨਸ ਨੂੰ ਆਨਸਰ ਕਰਨਾ ਤੇ ਉਹਦੇ ਆਪਣੇ ਬੈਕਗਰਾਊਂਡ ਦੇ ਫਾਈਨੈਂਸ਼ੀਅਲ ਰਿਪੋਰਟ ਦੇਖਣੀ। ਕਈ ਵਾਰੀ ਮੈਂ ਉਹਨਾਂ ਦੇ ਪੋਰਟਫੋਲੀਓ ਵੀ ਆਪਣਾ ਐਨਾਲਾਈਜ਼ ਕਰਕੇ ਤੇ ਉਹਨਾਂ ਨੂੰ ਦੱਸਦਾ ਸੀ ਕਿ ਤੁਹਾਡੇ ਕਿਹੜੇ ਹਿੱਸੇ ਹੈਗੇ ਨੇ ਇਨ ਸਟਾਕਸ, ਕਿਹੜੇ ਹਿੱਸੇ ਹੈਗੇ ਨੇ ਇਨ ਬੌਂਡਸ, ਕਿਹੜੇ ਹਿੱਸੇ ਹੈਗੇ ਨੇ ਇਨ ਕੈਸ਼, ਕਿਹੜੇ ਰਿਸਕੀ ਨੇ, ਉਹਦਾ ਸਭ ਕੁਝ ਦੱਸ ਕੇ ਹਾਲੀ ਵੀ ਕੋਈ ਗਾਰੰਟੀ ਨਹੀਂ ਕਿ ਮੈਨੂੰ ਬਿਜ਼ਨਸ ਦੇਣਗੇ। ਬਿਲਕੁਲ
ਬਿਲਕੁਲ, ਪਰ ਕਈ ਲੋਕਾਂ ਨੂੰ ਤਕਲੀਫ ਉਦੋਂ ਹੁੰਦੀ ਹੈ ਜਦੋਂ ਆਪਣਾ ਬੜਾ ਕੀਮਤੀ ਟਾਈਮ ਛੱਡ ਕੇ ਉਹ ਭੱਜਦੇ ਆ। ਤੇ ਹੁਣ ਇੰਨਾ ਕੁ ਤਜਰਬਾ ਹੋ ਗਿਆ ਰਮਿੰਦਰ ਜੀ ਕਿ ਜੇ ਪਰਿਵਾਰ ਦੇ ਨਾਲ ਕਿਧਰੇ ਜਾ ਰਹੇ ਆ ਤੇ ਅਸੀਂ ਕਹਿ ਦੇਈਦਾ ਕਿ ਵੀ ਅੱਜ ਨਹੀਂ ਆ ਸਕਦੇ, ਅਸੀਂ ਕੱਲ੍ਹ ਜਾਂ ਪਰਸੋਂ ਆ ਸਕਦੇ ਹਾਂ, ਕਿਉਂਕਿ ਤੁਹਾਡਾ ਪਰਿਵਾਰ ਨੂੰ ਟਾਈਮ ਦੇਣਾ ਇੱਕ ਬੜੀ ਇੰਪੋਰਟੈਂਟ ਅਹਿਮ ਲਾਈਫ ਦਾ ਹਿੱਸਾ ਹੈ ਜੀ। ਉਹਨੂੰ ਹਾਂ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਮੇਰੇ ਕੋਲ ਕਈ ਐਗਜ਼ਾਮਪਲ ਨੇ ਕਿ ਬੰਦਾ ਆਪਣਾ ਵੈਕੇਸ਼ਨ ਛੱਡ ਕੇ ਕਿ ਚੱਲ ਮੈਨੂੰ ਡੀਲ ਮਿਲ ਜਾਣੀ ਹੈ, ਟ੍ਰਿਪ ਕੈਂਸਲ ਕਰਕੇ ਦੇ ਵੈਂਟ ਡਾਊਨ ਟੂ ਗਿਵ ਦਾ ਪ੍ਰਾਈਜ਼। ਉਹ ਹਫਤੇ ਬਾਅਦ ਪਤਾ ਲੱਗਾ ਉਹਨੂੰ ਕਹਿੰਦਾ ਲਿਸਟ ਕਿਸੇ ਹੋਰ ਨਾ ਕਰ ਲੈ। ਸੋ ਹਾਂ ਇਸ ਇੱਕ ਲਈ ਤਾਂ ਚੰਗੀ ਲਿਸਟਿੰਗ ਗੱਲ ਦੀ ਹੈ ਹਾਂ ਕਿ ਤੁਸੀਂ ਜੇ ਬਿਜ਼ਨਸ ਤੁਹਾਡੀ ਕਿਸਮਤ 'ਚ ਹੈਗਾ ਰਮਿੰਦਰ ਜੀ, ਉਹ ਮਿਲ ਜਾਣਾ। ਰੇਸ ਲਗਾਉਣ ਦਾ ਕੋਈ ਫਾਇਦਾ ਨਹੀਂ ਗਾ। ਇੱਕ ਗੱਲ ਜਾਂ ਹੈਗੀ ਹੈ ਕਿਸੇ ਕਿ ਜੇ ਇਹ ਗੱਲ ਹੈਗੀ ਹੈ ਕਿ ਭਾਵੇਂ ਫਾਈਨੈਂਸ਼ੀਅਲ ਐਡਵਾਈਜ਼ਰ ਦੇ ਲਾਈਨ ਵਿੱਚ, ਭਾਵੇਂ ਰੀਅਲ estate ਦੇ ਲਾਈਨ ਵਿੱਚ, ਜੇ ਕੋਈ ਮੌਕਾ ਮਿਲੇ ਕਲਾਇੰਟ ਦੇ ਸਾਹਮਣੇ ਅੱਗੇ ਆਉਣ ਦਾ ਨਾ, ਉਹ ਫਿਰ ਉਹਨਾਂ ਨੂੰ ਵੀ ਚਾਂਸ ਮਿਲਦਾ ਹੈ ਅੰਦਾਜ਼ਾ ਲਗਾਉਣ ਨੂੰ ਕਿ ਤੁਸੀਂ ਕਿੰਨਾ ਭਰੋਸੇਯੋਗ ਹੈਗੇ ਹੋ, ਬਲਕਿ ਬਿਲਕੁਲ ਤੁਹਾਡਾ ਕੀ ਸਟਾਈਲ ਹੈ, ਕਿੰਨਾ ਸਿੰਸੀਅਰ ਲੱਗਦੇ ਹੋ। ਫਿਰ ਬਿਲਕੁਲ ਉਸ ਹਿਸਾਬ ਨਾਲ ਉਹ ਫਿਰ ਕੰਪੇਅਰ ਕਰ ਸਕਦੇ ਨੇ ਕਿ ਜਿਹਦੇ ਕੋਲ ਹੋਰ ਕੋਲ ਗਏ ਸੀ ਉਹਨੂੰ ਸਿਰਫ ਬਿਜ਼ਨਸ ਲੈਣ ਦਾ ਚਾਹ ਸੀ, ਉਹਨੂੰ ਬਹੁਤਾ ਉਹਨੇ ਮੈਨੂੰ ਹੈਲਪ ਨਹੀਂ ਕੀਤੀ, ਸਿਰਫ ਚਾਹੁੰਦਾ ਸੀ ਕਿ ਮੈਂ ਉਹਨੂੰ ਬਿਜ਼ਨਸ ਦੇਵਾਂ। ਲੇਕਿਨ ਅਸੀਂ ਜਦੋਂ ਬੈਠਦੇ ਸੀ ਕੋਈ ਗੱਲ ਵੀ ਨਹੀਂ ਕਰਦੇ ਸੀ ਕਿ ਵੀ ਇਹ ਫਾਰਮ ਭਰੋ, ਇਹ ਫਾਰਮ ਭਰੋ, ਇੱਥੇ ਸਾਈਨ ਕਰੋ, ਨੋ, ਕੋਈ ਗੱਲ ਨਹੀਂ ਹੁੰਦੀ ਸੀ। ਜੀ ਪਹਿਲੇ ਉਹਨਾਂ ਨੂੰ ਅਸੀਂ ਅੰਡਰਸਟੈਂਡ ਕਰਨਾ ਹੈ ਕਿ ਉਹਨਾਂ ਦੀ ਸਿਚੁਏਸ਼ਨ ਕੀ ਹੈ। ਜੀ ਬਿਲਕੁਲ ਸਹੀ ਗੱਲ ਹੈ ਜੀ, ਇਹੀ ਤਰੀਕਾ। ਪਰ ਮੈਂ ਇਹ ਵੀ ਚੀਜ਼ ਦੇਖੀ ਹੈ ਜੀ, ਨੋਟ ਕੀਤੀ ਹੈ ਕਿ ਜੇ ਤੁਸੀਂ ਕਿਸੇ ਨੂੰ ਪੋਲਾਈਟਲੀ ਕਹਿ ਦਿਓ ਕਿ ਮੈਂ ਅੱਜ ਪਰਿਵਾਰ ਨਾਲ ਕਿਧਰੇ ਜਾ ਰਿਹਾ, ਮੈਂ ਤੁਹਾਡੇ ਕੋਲ ਕੱਲ੍ਹ ਜਾਂ ਪਰਸੋਂ ਜਾਂ ਹੋਰ ਜਿਹੜਾ ਨੈਕਸਟ ਅਵੇਲੇਬਲ ਟਾਈਮ ਹੈ ਉੱਥੇ ਆ ਸਕਦਾ, ਲੋਕੀ ਇਸ ਦੀ ਰਿਸਪੈਕਟ ਵੀ ਕਰਦੇ ਆ, ਕਿਉਂਕਿ ਆਫਟਰ ਆਲ ਅਸੀਂ ਸਾਰੇ ਫੈਮਿਲੀ ਪੀਪਲ ਹਾਂ ਜੀ। ਸਾਡੇ ਹਾਂ ਪਰਿਵਾਰ ਆ, ਸਾਡੇ ਸੋਸ਼ਲ ਮੋਰਲ ਪਰਸਨਲ ਓਬਲੀਗੇਸ਼ਨਸ ਨੇ, ਤੇ ਲੋਕੀ ਸਮਝਦੇ ਆ ਕਿ ਬੰਦੇ ਨੂੰ ਇੱਕਦਮ ਬੁਲਾਉਣਾ ਔਖਾ ਲੱਗਦਾ, ਕਿਉਂਕਿ ਉਹ ਵੀ ਜਿਹੜੀਆਂ ਬਹੁਤ ਇੰਪੋਰਟੈਂਟ ਗੱਲਾਂ ਨੇ ਜੀ। ਤੇ ਮੈਨੂੰ ਅੱਜ ਤੱਕ ਜਦ ਦਾ ਮੈਂ ਇਹ ਸ਼ੁਰੂ ਕੀਤਾ ਇਹ ਹਿਸਾਬ ਕਿਤਾਬ ਕਿ ਜੇ ਮੈਂ ਪਰਿਵਾਰ ਨਾਲ ਹੈਗਾ, ਆਈ ਡੂ ਨੋਟ ਕੈਂਸਲ ਮਾਈ ਪ੍ਰੋਗਰਾਮ, ਤੇ ਮੈਂ ਉਹਨਾਂ ਨੂੰ ਕਹਿ ਦਿੰਦਾ ਮੈਨੂੰ ਅੱਜ ਤੱਕ ਕਦੇ ਪ੍ਰੋਬਲਮ ਨਹੀਂ ਹੈ ਸਰ ਆਈ। ਲੋਕੀ ਕਹਿੰਦੇ ਆ ਵਧੀਆ ਗੱਲ ਆ, ਜਦੋਂ ਟਾਈਮ ਹੋਇਆ ਤੁਹਾਡੇ ਕੋਲ ਸਾਡੇ ਕੋਲ ਆ ਕੇ ਮਿਲ ਜਿਓ। ਆਈ ਹੈਵ ਨੈਵਰ ਸੀਨ ਐਨੀਵਨ ਕੰਪਲੇਨ ਅਬਾਊਟ ਦੈਟ। ਇਹ ਤੁਹਾਡੇ ਬੜੇ ਸੋਹਣੇ ਅਸੂਲ ਨੇ, ਤੇ ਕਿ ਸ਼ਾਇਦ ਇੱਕ ਅੱਧੀ ਭਾਵੇਂ ਕਲਾਇੰਟ ਡ੍ਰੌਪ ਹੀ ਹੋ ਜਾਵੇ, ਕੋਈ ਨਹੀਂ, ਤੁਸੀਂ ਆਪਣੇ ਜੀ ਐਟਲੀਸਟ ਅਸੂਲ 'ਚ ਰਹਿਣਾ ਹੈ। ਜੀ ਪਰਿਵਾਰ ਫੈਮਿਲੀ ਕਮਸ ਫਸਟ ਜੀ, ਉਹਨਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਬਾਕੀ ਜੇ ਦਾਤੇ ਨੇ ਦੇਣਾ ਤੇ ਦੇ ਦੇਣਾ, ਜੇ ਨਹੀਂ ਦੇਣਾ ਤੇ ਤੁਹਾਡੇ ਹੱਥੋਂ ਵੀ ਉਹਨੇ ਖੋਹ ਲੈਣਾ, ਮੂੰਹ 'ਚ ਖੋਲ ਤੁਹਾਨੂੰ ਖਾਣ ਹੀ ਨਹੀਂ ਦੇਣਾ। ਠੀਕ ਹੈ ਨਾ ਜੀ। ਤੇ ਅਸੀਂ ਇੱਕ Yeah. ਸਾਡੇ ਕੋਲ ਹੋਰ ਵੀ ਸਵਾਲ ਹੈਗਾ, ਇਹ ਮੌਰਗੇਜ ਨਾਲ ਰਿਲੇਟਿਡ ਹੈ ਜੀ। ਇਹ ਕਹਿੰਦੇ ਜੀ ਆਈ ਹੈਵ ਪ੍ਰਪੋਜ਼ਲ ਔਨ ਮਾਈ ਕ੍ਰੈਡਿਟ, ਕੈਨ ਆਈ ਬਾਏ ਹੋਮ। ਬਿਲਕੁਲ ਬਾਏ ਕਰ ਸਕਦੇ ਹੋ ਜੀ, ਪਰ ਤੁਹਾਡੀ ਡਾਊਨ ਪੇਮੈਂਟ ਥੋੜ੍ਹੀ ਜਿਹੀ ਵੱਧ ਜਾਣੀ ਹੈ, ਤੇ ਹੋ ਸਕਦਾ ਤੁਹਾਨੂੰ A, B ਲੈਂਡਰ ਜਾਂ C ਲੈਂਡਰ ਤੁਹਾਨੂੰ ਫਾਈਨੈਂਸ ਨਾ ਕਰਨ ਤੁਹਾਡੀ ਡੀਲ ਨੂੰ, ਪਰ ਹੋਰ ਪ੍ਰਾਈਵੇਟ ਲੈਂਡਰ ਬੜੇ ਆ ਜਿਹੜੇ ਤੁਹਾਡੀ ਡੀਲ ਨੂੰ ਫਾਈਨੈਂਸ ਕਰ ਸਕਦੇ ਆ। ਪਰ ਇਹਦਾ ਮਤਲਬ ਇਹ ਨਹੀਂ ਕਿ ਤੁਹਾਡਾ ਕ੍ਰੈਡਿਟ ਬੜਾ ਮਾੜਾ ਹੈਗਾ ਫਿਰ ਵੀ ਡੀਲਸ ਕਰ ਦੇਣਗੇ ਫੰਡ। ਦੇ ਸਟਿਲ ਨੀਡ ਟੂ ਸੀ ਯੋਰ ਕ੍ਰੈਡਿਟ ਤੁਹਾਨੂੰ ਪਤਾ ਲੱਗੂਗਾ ਤੁਸੀਂ ਪ੍ਰਪੋਜ਼ਲ ਕੀਤਾ ਕਿਉਂ ਕੀਤਾ, ਕਿਉਂਕਿ ਹਰ ਇੱਕ ਇੰਸਟੈਂਸ ਦੇ ਪਿੱਛੇ ਇੱਕ ਸਟੋਰੀ ਛੁਪੀ ਹੁੰਦੀ ਹੈ। ਤੇ ਜਿਹੜੇ ਲੈਂਡਰ ਵੀ ਹੈਗੇ ਆ ਵੀ ਇਨਸਾਨ ਹੀ ਨੇ, ਆਪਣੇ ਵਰਗੇ ਨੇ, ਫਲੈਸ਼ ਤੇ ਬੋਨਸ ਦੇ ਬਣੇ ਹੋਏ ਆ, ਹਲੇ ਇੰਡਸਟਰੀ 'ਚ ਰੋਬੋਟਸ ਲੱਗੇ ਨਹੀਂਗੇ। ਤੇ ਜੇ ਉਹਨਾਂ ਨੂੰ ਕੋਈ ਸਟੋਰੀ ਟੱਚ ਕਰਦੀ ਹੈ, ਉਹ ਅੰਡਰਸਟੈਂਡ ਕਰਦੇ ਕਿ ਇਹ ਪ੍ਰਪੋਜ਼ਲ ਕਿਸੇ ਵਜ੍ਹਾ ਕਰਕੇ ਹੋਇਆ ਸੀਗਾ, ਐਂਡ ਦੇ ਆਰ ਵੈਰੀ ਸਿੰਪੈਥੈਟਿਕ ਐਂਡ ਦੇ ਵਿਲ ਗੋ ਆਊਟ ਆਫ ਦਾ ਵੇ ਟੂ ਹੈਲਪ ਯੂ ਆਊਟ। ਪ੍ਰਾਈਵੇਟ ਲੈਂਡਰ ਸੁਣਨ ਨੂੰ ਬੜਾ ਮਾੜਾ ਲੱਗਦਾ, ਪਰ ਕਈ ਪ੍ਰਾਈਵੇਟ ਲੈਂਡਰ ਬਹੁਤ ਜ਼ਿਆਦਾ ਮਦਦ ਵੀ ਕਰਦੇ ਆ। ਤੇ ਜੋ ਤੁਸੀਂ ਅੱਜ ਲੈ ਲਿਆ ਉਹ 2-4 ਸਾਲ ਨੂੰ ਤੁਹਾਡਾ ਆਪਣਾ ਵਾਪਸ ਮੁੜ ਕੇ ਹੋਏ ਨਾ, ਘੱਟ ਰੇਟ ਤੇ ਲੈ ਲਿਓ। ਇੰਟਰਸਟ ਪੇਮੈਂਟ ਜ਼ਿਆਦਾ ਨੇ, ਪਰ ਜੇ ਤੁਹਾਡੇ ਕੋਲ ਡਾਊਨ ਪੇਮੈਂਟ ਹੈਗੀ ਹੈ 25 ਜਾਂ 20%, ਜੋ ਵੀ ਉਹ ਲੈਂਡਰ ਤੁਹਾਨੂੰ ਅਨਾਊਂਸ ਕਰੇਗਾ, ਕਿਉਂਕਿ ਦੇ ਆਰ ਐਕੁਇਟੀ ਲੈਂਡਰ, ਉਹਨਾਂ ਨੇ ਐਕੁਇਟੀ ਦੇਖ ਕੇ ਲੈਂਡ ਕਰਨੀ ਹੈ। ਇਹ ਗੱਲ ਪਹਿਲਾਂ ਵੀ ਰਮਿੰਦਰ ਜੀ ਨੇ ਗੱਲ ਚੱਕੀ ਸੀਗੀ, ਐਕੁਇਟੀ ਦੇਖ ਕੇ ਉਹਨਾਂ ਨੇ ਗੱਲ ਕਰਨੀ ਹੈ। ਜੇ ਐਕੁਇਟੀ ਪਾ ਦਿੰਦੇ ਤਾਂ ਉਹਨਾਂ ਨੂੰ ਕੀ ਦਿੱਕਤ ਆ। ਕੈਨੇਡਾ ਦੇ ਵਿੱਚ ਕੋਈ ਵੀ ਬੰਦਾ ਬਾਹਰੋਂ ਅੰਦਰੋਂ ਆ ਕੇ 35% ਡਾਊਨ ਕਰਕੇ ਚੁੱਪ ਕਰਕੇ ਮਕਾਨ ਲੈ ਲੈਂਦਾ, ਜਾਂ ਸਵਾਲ ਵੀ ਨਹੀਂ ਪੁੱਛੇ ਜਾਂਦੇ। ਨਿਊ ਕਮਰਸ ਲਈ ਜਾਂ ਨਾਨ ਰੈਜ਼ੀਡੈਂਟ ਲਈ ਜਿਹੜੇ ਹੈਗੇ ਆ ਅਵੇਲੇਬਲ ਆਪਸ਼ਨਸ ਆ। 35% ਪਾਓ, 15% NRST ਦਿਓ, ਨਾਨ ਰੈਜ਼ੀਡੈਂਟ ਸਪੈਕੂਲੇਸ਼ਨ ਟੈਕਸ ਜਿਹੜਾ ਓਨਲੀ ਇਨ ਗ੍ਰੇਟਰ ਗੋਲਡਨ ਹੋਰਸ਼ੂ ਏਰੀਆ 'ਚ ਲੱਗਦਾ, ਤੇ ਉਸ ਤੋਂ ਬਾਅਦ ਤੁਸੀਂ ਮਕਾਨ ਲੈ ਲਓ। ਸੋ ਤੁਸੀਂ ਵੀ ਲੈ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਜੀ। ਆਇਆਂ ਨੂੰ ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਹੋਏ ਤਾਂ ਕਾਲ ਕਰ ਲੈਣਾ 647 333 2273 ਦੇ ਉੱਤੇ। ਤੁਹਾਡੀ ਪਰਸਨਲ ਸਿਚੁਏਸ਼ਨ ਦੇਖ ਕੇ ਤੁਹਾਨੂੰ ਪ੍ਰੋਪਰ ਸਲਾਹ ਦੇ ਦਿੱਤੀ ਜਾਏਗੀ। ਰਮਿੰਦਰ ਜੀ ਫਿਰ ਇਹ ਤੁਹਾਨੂੰ ਲੱਗਦਾ ਕਿ ਹੁਣ ਇਹ ਜਿਹੜੀ ਆਪਣੀ
ਕਿਧਰੇ ਵਰਲਡ ਵਾਰ 3 ਤਾਂ ਨਹੀਂ ਸ਼ੁਰੂ ਹੋ ਜਾਣੀ ਨਾ, ਮੈਂ ਫਿਰ ਆਪਣਾ ਥੋੜਾ ਸਟਾਕਸ ਨੂੰ ਵਾਪਸ ਵਿਦਡਰਾ ਕਰ ਲਵਾਂ। ਪਿਛਲੇ ਵਰਲਡ ਵਾਰ 1, ਪਿਛਲੇ ਵਰਲਡ ਵਾਰ 2 ਜਦੋਂ ਸ਼ੁਰੂ ਹੋਈਆਂ ਸੀ, ਉਸ ਤੋਂ ਪਹਿਲੇ ਕੋਈ ਨਹੀਂ ਕਹਿੰਦਾ ਸੀ ਕਿ ਵਾਰ ਹੋਏਗੀ। ਹਾਂਜੀ, ਤੇ ਇੱਕਦਮ ਇਸ ਤਰ੍ਹਾਂ ਦਾ ਕੋਈ ਚੰਗਾਰੀ ਕਿਸੇ ਨੇ ਆਪਣਾ ਸ਼ੁਰੂ ਲਗਾਈ ਤੇ ਉਹਦੇ ਨਾਲ ਸ਼ੁਰੂ ਹੋ ਗਈ ਵਾਰ। But just ਉਸ ਟਾਈਮ ਯੂਰਪ was very divided. ਰਸ਼ੀਆ, ਜਰਮਨੀ, ਆਸਟ੍ਰੇਲੀਆ, ਸਾਰੇ ਕੰਟਰੀਜ਼ ਦੇ ਆਪਣੇ ਆਰਮੀਜ਼ ਹੁੰਦੀਆਂ ਸੀ, ਇੱਕ ਦੂਜੇ ਨਾਲ ਲੜਦੇ ਸੀ। ਇੱਕ ਜੀ ਪੋਲੈਂਡ ਖਾਸ ਕਰਕੇ ਕਈ ਵਾਰੀ ਜਰਮਨੀ ਥੱਲੇ ਆ ਜਾਂਦੇ ਸੀ, ਕਈ ਵਾਰੀ ਰਸ਼ੀਆ ਥੱਲੇ ਆ ਜਾਂਦਾ ਸੀ। ਤੇ ਜੀ ਉਹ ਬੀਤ ਗਿਆ। ਯੂਨਾਈਟਿਡ ਨੇਸ਼ਨ ਹੁਣ ਹੈਗੀਆਂ ਨੇ ਤੇ ਉਹਦੇ ਮੁਤਾਬਕ ਹੁਣ ਬਹੁਤ ਚਿਰ 45 ਤੋਂ ਲੈ ਕੇ ਹੁਣ ਤੱਕ 55 77 years ਹੋ ਗਏ ਨੇ, ਕੋਈ ਐਸੀ ਵਰਲਡ ਮੇਜਰ ਵਾਰ ਨਹੀਂ ਹੋਈ। ਲੇਕਿਨ ਮੇਰਾ ਖਿਆਲ ਹੋਣੀ ਵੀ ਨਹੀਂ ਜੀ, ਵਰਲਡ ਵਾਰ ਹੋਣੀ ਵੀ ਨਹੀਂ ਗੀ। ਰੀਜਨਲ ਵਾਰਸ ਇਹ ਤਾਂ ਹੋਈਆਂ ਨੇ। ਵੈਸੇ ਇੱਕ ਸ਼ੁਗਲ ਹੈ ਜੀ। ਆ ਜਿਹੜਾ ਕਤਲੇਆਮ ਕਰੋਨਾ ਵਾਇਰਸ ਨੇ ਕੀਤਾ, ਇਹ ਕਿਹੜਾ ਵਰਲਡ ਵਾਰ ਤੋਂ ਘੱਟ ਆ। ਸਿਰਫ ਇਹ ਕਿ ਇਹਦੀ ਸ਼ਕਲ ਹੀ ਨਹੀਂ ਗੀ, ਇੰਨੀ ਦੁਨੀਆ ਮਾਰ ਦਿੱਤੀ ਇਹਨੇ ਜੀ, ਹਲੇ ਵੀ ਇਹ ਵਧੀ ਜਾਂਦਾ। ਲੋਕੀ ਅੱਕੇ ਹੋਏ ਆ, ਪ੍ਰੋਟੈਸਟ ਹੋਈ ਜਾਂਦੇ ਆ। ਤੇ ਬਾਕੀ ਸਾਡਾ ਹੁਣ ਸਮਾਂ ਪੂਰਾ ਹੋਣ ਵਾਲਾ ਜੀ, ਇਸ ਕਰਕੇ ਅਸੀਂ ਤੁਹਾਡੇ ਤੋਂ ਬੜੀ ਜਲਦੀ ਆਗਿਆ ਲਵਾਂਗੇ। ਤੁਹਾਨੂੰ ਜਿਹੜੇ ਮੌਰਗੇਜ ਰੇਟ ਹੈਗੇ ਆ ਹਲੇ ਵੀ ਘੱਟ ਆ, ਵੇਰੀਏਬਲ 1.25 ਤੱਕ ਮਿਲ ਸਕਦਾ, ਤੇ ਜਿਹੜੇ ਫਿਕਸ ਰੇਟ ਹੈਗੇ ਆ 2.19 ਤੋਂ ਸ਼ੁਰੂ ਹੋ ਜਾਂਦੇ ਆ। 2 ਸਾਲ ਦਾ ਰੇਟ 1.99 ਅਵੇਲੇਬਲ ਆ, ਤੇ ਉਸ ਤੋਂ ਉੱਪਰ 2.5% ਤੱਕ ਵੀ ਰੇਟ ਹੈਗੇ ਆ ਫਿਕਸ ਦੇ। ਬਾਕੀ ਇਹ ਰੇਟ ਜਿਹੜੇ ਹੈਗੇ ਆ, ਜਦ ਤੱਕ ਤੁਹਾਡੀ ਐਪਲੀਕੇਸ਼ਨ ਰਨ ਨਹੀਂ ਕੀਤੀ ਜਾ ਸਕਦੀ, ਸਾਨੂੰ ਉਹਨਾਂ ਬਾਰੇ ਪਤਾ ਨਹੀਂ ਲੱਗ ਸਕਦਾ, ਕਿਉਂਕਿ ਰੇਟ ਦੇ ਨਾਲ ਹੀ ਥਰਡ ਪਾਰਟੀ ਹੈ। ਅਸੀਂ ਤੁਹਾਡਾ ਬੈਸਟ ਸਿਨੈਰੀਓ ਫਾਰਵਰਡ ਕਰਨਾ ਹੁੰਦਾ, ਤੇ ਉਹ ਸਿਨੈਰੀਓ ਦੇਖ ਕੇ ਹੀ ਲੈਂਡਰ ਉਸ 'ਤੇ ਹਾਂ ਜਾਂ ਨਾ ਦਾ ਜਵਾਬ ਦਿੰਦਾ, ਜਾਂ ਜੋ ਵੀ ਉਹਨੇ ਰੇਟ ਕਮਿਟ ਕਰਨਾ। ਕਿਉਂਕਿ ਰੇਟ ਕਮਿਟ ਕਰਨ ਲਈ ਕ੍ਰੈਡਿਟ ਨੰਬਰ ਜਿਹੜਾ ਹੁੰਦਾ ਨਾ, ਲੋਕੀ ਕਹਿੰਦੇ ਮੇਰਾ 800 ਸਕੋਰ ਹੈ ਜੀ, ਉਹ ਸਕੋਰ ਇੱਕ ਬੜਾ ਛੋਟਾ ਜਿਹਾ ਕੀ ਕਹਿੰਦੇ ਆ ਰੋਲ ਪਲੇ ਕਰਦਾ। ਤੁਹਾਡੀ ਸਪੈਂਡਿੰਗ ਬਿਹੇਵੀਅਰ ਕੀ ਹੈਗਾ ਉਹ ਬੜਾ ਮਾਇਨੇ ਰੱਖਦਾ, ਤੁਹਾਡੀ ਰਿਸਪੌਂਸਿਬਿਲਿਟੀ ਲੈਵਲ ਕੀ ਹੈਗਾ ਉਹ ਬੜਾ ਮਾਇਨੇ ਰੱਖਦਾ। ਜੇ ਤੁਸੀਂ 30 ਜਾਂ 35% ਤੋਂ ਉੱਪਰ ਕ੍ਰੈਡਿਟ ਚੱਕੇ ਆ, ਦੈਨ ਯੂ ਆਟੋਮੈਟਿਕਲੀ ਸਟਾਰਟ ਫਾਲਿੰਗ ਇਨਟੂ ਹਾਈ ਰਿਸਕ ਇੰਡੀਵਿਜੂਅਲ। ਸੋ ਕੋਸ਼ਿਸ਼ ਕਰੋ ਤੁਹਾਡਾ ਜਿਹੜਾ ਓਵਰਆਲ ਕ੍ਰੈਡਿਟ ਯੂਜ਼ ਹੈਗਾ ਉਹ 30-35% ਤੱਕ ਹੈਗਾ। ਜੇ ਕ੍ਰੈਡਿਟ ਯੂਜ਼ ਨਹੀਂ ਕਰਦੇ, ਕਾਰਡ ਨਹੀਂ ਯੂਜ਼ ਕਰਨਾ, ਉਹਨੂੰ ਕੈਂਸਲ ਕਰ ਦਿਓ। ਜੇ ਹੈਗਾ ਤਾਂ ਉੱਤੇ ਘੱਟ 30-35% ਉਹਦੇ ਤੇ ਤੁਸੀਂ ਕ੍ਰੈਡਿਟ ਰੱਖਦੇ ਰਹੋ, ਕਿਉਂਕਿ ਜੇ ਹੋਣ ਕ੍ਰੈਡਿਟ ਕਾਰਡ ਹੈਗਾ ਜਾਂ ਲਾਈਨ ਆਫ ਕ੍ਰੈਡਿਟ ਹੈਗੀ, ਯੂਜ਼ ਨਹੀਂ ਕਰਦੇ ਤੁਸੀਂ ਉਹਨੂੰ, ਉਹਦਾ ਵੀ ਤੁਹਾਨੂੰ ਨੁਕਸਾਨ ਹੈ। ਸੋ ਕੀਪ ਰੋਟੇਟਿੰਗ ਆਲ ਦੋਜ਼ ਥਿੰਗਸ। ਇਹ ਮੇਰੀ ਤੁਹਾਨੂੰ ਇੱਕ ਫਾਈਨਲ ਸੁਜੈਸ਼ਨ ਹੈ। ਰਮਿੰਦਰ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦਾ। ਤੁਹਾਡੇ ਆਉਣ ਨਾਲ ਮੇਰਾ ਪ੍ਰੋਗਰਾਮ ਥੋੜਾ ਸੌਖਾ ਹੋ ਜਾਂਦਾ। ਮੈਨੂੰ ਥੋੜਾ, ਮੈਂ ਤੁਹਾਨੂੰ ਕੱਲ ਵੀ ਫੋਨ ਤੇ ਕਿਹਾ ਸੀ, ਮੈਨੂੰ ਥੋੜਾ ਘੱਟ ਬੋਲਣਾ ਪੈਂਦਾ ਤੇ ਥੋੜੀ ਹੈਲਪ ਹੋ ਜਾਂਦੀ ਹੈ। ਜਦੋਂ ਬੜੀ ਖੁਸ਼ੀ ਹੁੰਦੀ ਹੈ ਤੁਹਾਡੀ ਸ਼ੋਅ ਤੇ ਆ ਕੇ, ਤੁਹਾਡੇ ਕੋਲ ਬਹੁਤ ਕੁਝ ਸਿੱਖੀਦਾ। ਇਹ ਸਾਰੇ ਇੱਕ ਦੂਜੇ ਕੋਲ ਸਿੱਖਦੇ ਰਹਿੰਦੇ ਆ ਜੀ, ਤੇ ਇਹਨੂੰ ਹੀ ਕਲਚਰਲ ਐਕਸਚੇਂਜ ਜਾਂ ਇੰਟੈਲੈਕਚੁਅਲ ਐਕਸਚੇਂਜ ਕਹਿੰਦੇ ਆ। ਇਹ ਆਪਸੀ ਮੇਲ ਜੋਲ ਨਾਲ ਹੀ ਹੁੰਦਾ। ਮੈਨੂੰ ਖੁਸ਼ੀ ਹੈ, ਤੁਸੀਂ ਦੇਖੋ ਕਿੱਥੇ ਆਟਵਾ, ਕਿੱਥੇ ਮੈਂ, ਤੇ ਆਪਾਂ ਫੇਰ ਵੀ ਇਸ ਮਾਧਿਅਮ ਦੇ ਜ਼ਰੀਏ ਜੁੜ ਗਏ ਆ। ਲੋਕੀ ਇਹਨੂੰ ਦੇਖਦੇ ਆ, ਵੀਡੀਓ ਨੂੰ, ਸਾਡੇ ਥੋੜੇ ਬਹੁਤੇ ਵਿਊਜ਼ ਹੁੰਦੇ ਆ, ਹੌਲੀ ਹੌਲੀ ਵੱਧ ਜਾਣਗੇ, ਮੈਨੂੰ ਉਹਦੇ ਕੋਈ ਕਾਹਲੀ ਨਹੀਂ ਗੀ। ਬਟ ਅਸੀਂ ਆਪਣਾ ਜਿਹੜਾ ਸਹੀ ਕੰਮ ਹੈ ਉਹ ਕਰਦੇ ਰਹਿਣਾ, ਤੇ ਇਸ ਲਈ ਤੁਹਾਡੇ ਕੋਲ ਆਗੇ ਲਾਂਗੇ। ਮੈਨੂੰ ਤੇ ਰਮਿੰਦਰ ਸਿੰਘ ਜੀ ਨੂੰ ਆਗਿਆ ਦਿਓ। ਅਸੀਂ ਤੁਹਾਨੂੰ ਕੱਲ 10:30 ਵਜੇ ਫੇਰ ਮਿਲਾਂਗੇ ਇਸੇ ਟਾਈਮ ਤੇ ਇਹ ਪ੍ਰੋਗਰਾਮ ਲਾਈਵ ਬ੍ਰੌਡਕਾਸਟ ਇਸੇ ਟਾਈਮ ਤੇ ਇੰਡੀਆ ਵਿੱਚ ਵੀ ਕੀਤਾ ਜਾਏਗਾ। ਮੈਂ ਘੁੰਡੀ ਲੱਭ ਲਈ ਹੈ ਰਵਿੰਦਰ ਜੀ, ਕਿ ਐਟ ਸਾਈਮਲਟੇਨੀਅਸਲੀ ਇਟ ਇਜ਼ ਬੀਇੰਗ ਬ੍ਰੌਡਕਾਸਟ ਇਨ ਚੰਡੀਗੜ੍ਹ ਕਲੱਬ, ਚੰਡੀਗੜ੍ਹ ਸਿਟੀ ਆਫ ਚੰਡੀਗੜ੍ਹ ਜਿਹੜਾ ਹੈਗਾ, ਉਹਦਾ ਫੇਸਬੁੱਕ ਗਰੁੱਪ ਦੇ ਉੱਤੇ ਜਾ ਰਿਹਾ। ਉਹਦੇ 45,000 ਤੋਂ ਜ਼ਿਆਦਾ ਮੈਂਬਰ ਹੈ ਜਨਾਬ। ਸੋ 45,000 ਤੋਂ ਘੱਟ 25 ਤਾਂ ਸਾਨੂੰ ਰੀਚ ਕਰਨਗੇ ਨਾ। ਤੋ ਜੇ ਤੁਸੀਂ ਬਾਹਰੋਂ ਤੁਹਾਨੂੰ ਕੋਈ ਮਦਦ ਚਾਹੀਦੀ ਹੈ ਇੱਥੇ ਵਾਸਤੇ, ਕੋਈ ਮੌਰਗੇਜ ਬਾਰੇ ਜਾਂ ਇਮੀਗ੍ਰੇਸ਼ਨ ਬਾਰੇ ਜਾਂ ਬੱਚਿਆਂ ਦੇ ਬਾਰੇ, ਵਰਕ ਪਰਮਿਟ ਬਾਰੇ ਜਾਂ ਸਟੱਡੀ ਬਾਰੇ ਗੱਲ ਕਰਨੀ ਹੈ, ਸਾਨੂੰ ਕਦੇ ਵੀ ਕਾਲ ਕਰ ਸਕਦੇ ਹੋ। ਨੰਬਰ ਅਸੀਂ ਸ਼ੋਅ ਕਰਦੇ ਰਹਿੰਦੇ ਹਾਂ। ਜਾਂਦੇ ਹੋ ਅਸੀਂ ਆਪਣਾ ਕਮਰਸ਼ੀਅਲ ਫੇਅਰ ਪਲੇ ਕਰਾਂਗੇ, ਪਰ ਸਾਡੇ ਵੱਲ ਇਸ ਵਕਤ ਆਗਿਆ ਦਿਓ, ਅਸੀਂ ਇਜਾਜ਼ਤ ਮੰਗਦੇ ਹਾਂ। ਰਮਿੰਦਰ ਜੀ, ਆਪਣਾ ਫੋਨ ਨੰਬਰ ਇੱਕ ਵਾਰੀ ਜਾਂਦੇ ਫਿਰ ਦੇ ਦਿਓ ਸਰ। ਵਾਹਿਗੁਰੂ ਜੀ ਕੀ ਫਤਿਹ।
ਕੀ ਤੁਸੀਂ ਕੈਨੇਡਾ ਆਉਣਾ ਚਾਹੁੰਦੇ ਹੋ? ਕੀ ਤੁਹਾਡੇ ਪੇਰੈਂਟਸ ਦਾ ਵੀਜ਼ਾ ਰਿਫਿਊਜ਼ ਹੋ ਗਿਆ? ਕਿਸੇ ਵੀ ਤਰ੍ਹਾਂ ਦੀ ਇਮੀਗ੍ਰੇਸ਼ਨ ਬਾਰੇ ਹੈਲਪ ਲੈਣ ਵਾਸਤੇ ਕਾਲ ਸੁਖੀ ਪੌਲ, ਜਿਹੜੀ ਕਿ ਰੈਗੂਲੇਟਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਹੈਗੇ ਆ। ਇਹਨਾਂ ਦੀ ਕੰਪਨੀ ਦਾ ਨਾਮ ਪਪੂਲਰ ਇਮੀਗ੍ਰੇਸ਼ਨ ਕੰਸਲਟੈਂਸੀ ਸਰਵਿਸ ਇੰਕ ਬਰੈਂਪਟਨ ਦੇ ਵਿੱਚ ਇਹ ਸਥਿਤ ਨੇ ਜੀ। ਇਹਨਾਂ ਦਾ ਫੋਨ ਨੰਬਰ 647 296 4575 ਹੈ। ਇਹਨਾਂ ਦਾ ਦਫ਼ਤਰ ਦਾ ਫੋਨ ਨੰਬਰ 905 790 8877। ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਜਾਂ ਇਹਨਾਂ ਨੂੰ ਈਮੇਲ ਕਰ ਸਕਦੇ ਹੋ sukhipal@popularimmigration.com। ਕੀ ਤੁਸੀਂ ਇੰਸ਼ੋਰੈਂਸ ਜਾਂ ਇਨਵੈਸਟਮੈਂਟ ਲੈਣ ਬਾਰੇ ਸੋਚ ਰਹੇ ਹੋ? ਭੁਪਿੰਦਰ ਮਾਨੇ ਜੀ ਇੱਕ ਰੀਜਨਲ ਡਾਇਰੈਕਟਰ ਹੈਗੇ ਆ ਕਾਸਮੋਸ ਫਾਈਨੈਂਸ਼ੀਅਲ ਸੈਂਟਰ ਦੇ। ਇਹ ਤੁਹਾਨੂੰ ਬੜੀ ਹੀ ਵਧੀਆ ਇੰਸ਼ੋਰੈਂਸ ਤੇ ਇਨਵੈਸਟਮੈਂਟ ਬਾਰੇ ਰਾਏ ਦੇ ਸਕਦੇ ਨੇ। ਇਹਨਾਂ ਨੂੰ ਕਾਲ ਕਰ ਲੈਣਾ 647 448 6229। ਕੀ ਤੁਹਾਡਾ ਬਿਜ਼ਨਸ ਸਟਰਗਲ ਕਰ ਰਿਹਾ ਹੈ? ਕੀ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਬਿਜ਼ਨਸ ਦੀ ਪ੍ਰੋਡਕਟਿਵਿਟੀ ਕਿਸ ਤਰ੍ਹਾਂ ਵਧਾਈ ਜਾ ਸਕੇ? ਇਹਨਾਂ ਗੱਲਾਂ ਦਾ ਹੱਲ ਹੈ। ਅੱਜ ਹੀ ਕਾਲ ਕਰੋ ਰਵਿੰਦਰ ਧੁੱਗੀ ਜੀ ਨੂੰ, ਜਿਹੜੇ ਕਿ ਤੁਹਾਡੇ ਬਿਜ਼ਨਸ ਦੀ ਪੂਰੀ ਤਰ੍ਹਾਂ ਛਾਣਬੀਨ ਕਰਕੇ ਤੁਹਾਨੂੰ ਨੁਕਸ ਲੱਭ ਕੇ ਉਹਨੂੰ ਫਿਕਸ ਵੀ ਕਰਨਾ ਦੱਸਣਗੇ ਤੇ ਤੁਹਾਡੀ ਪ੍ਰੋਡਕਟਿਵਿਟੀ ਵਧਾਉਣਗੇ। ਉਹਨਾਂ ਦਾ ਫੋਨ ਨੰਬਰ 416 807 7986 416 807 7986। ਰੀਅਲ ਏਸਟੇਟ ਸੰਬੰਧੀ ਜਾਂ ਮਾਰਗੇਜ ਸੰਬੰਧੀ ਕੋਈ ਵੀ ਜਾਣਕਾਰੀ ਲੈਣ ਲਈ ਮੈਨੂੰ ਕਾਲ ਕਰ ਲੈਣਾ। ਫਾਲ ਚੀਮਾ, ਮੈਂ ਅਕਾਲ ਮਾਰਗੇਜ ਦੇ ਨਾਲ, ਜਿਹਦਾ ਲਾਇਸੈਂਸ ਨੰਬਰ 10845 ਹੈ, ਬਤੌਰ ਮਾਰਗੇਜ ਬ੍ਰੋਕਰ ਕੰਮ ਕਰਦਾ। ਇਹਦੇ ਨਾਲ ਹੀ ਮੈਂ ਰੀਅਲ ਏਸਟੇਟ ਦਾ ਬ੍ਰੋਕਰ ਵੀ ਹਾਂ ਤੇ ਰੀਮੈਕਸ ਪ੍ਰਾਈਮ ਪ੍ਰਾਪਰਟੀ ਦੇ ਨਾਲ ਕੰਮ ਕਰਦਾ ਹਾਂ। ਮੇਰਾ ਫੋਨ ਨੰਬਰ 647 333 2273 ਅਤੇ 647 328 3279 ਹੈ। ਕਿਸੇ ਤਰ੍ਹਾਂ ਦੇ ਸੇਵਾਵਾਂ ਲੈਣ ਲਈ ਰੀਅਲ ਏਸਟੇਟ ਸੰਬੰਧੀ ਜਾਂ ਮਾਰਗੇਜ ਸੰਬੰਧੀ ਮੈਨੂੰ ਕਾਲ ਜ਼ਰੂਰ ਕਰ ਲੈਣਾ। ਮੋਨੀਸ਼ਾ ਡਿਸਕਾਊਂਟ ਵੇਅਰ ਹਾਊਸ, ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਇਹਨਾਂ ਕੋਲ ਸਮਾਨ ਮਿਲਦਾ, ਹਿੰਦੁਸਤਾਨ ਤੇ ਪਾਕਿਸਤਾਨ ਦਾ। ਇਹਨਾਂ ਕੋਲ ਲੋਕਲ ਸਮਾਨ ਵੀ ਹੈ। ਇਹਨਾਂ ਦੇ ਕੋਲ ਹਰ ਤਰ੍ਹਾਂ ਦੀ ਡੀਲ ਅਵੇਲੇਬਲ ਹੈ। ਤੁਹਾਨੂੰ ਇੱਕ ਬਹੁਤ ਵਧੀਆ ਸਟੋਰ ਦੀ ਜਾਣਕਾਰੀ ਦੇ ਰਹੇ ਹਾਂ। ਪ੍ਰਵੀਨ ਗੁਪਤਾ ਜੀ ਨੂੰ ਕਾਲ ਕਰ ਲੈਣਾ 905 361 0773 ਤੇ। ਇਹ ਡਿਸਕਾਊਂਟ ਵੇਅਰ ਹਾਊਸ ਜਿਹੜਾ 377 ਬਰਨਮ ਥੋਰਪ ਰੋਡ ਈਸਟ ਮਿਸੀਸਾਗਾ, ਜਿਹੜਾ ਕਿ ਸੈਂਟਰਲ ਪਾਰਕਵੇ ਤੇ ਬਰਨਮ ਥੋਰਪ ਰੋਡ ਈਸਟ ਦੇ ਨਾਰਥ ਈਸਟ ਕਾਰਨਰ ਦੇ ਵਿੱਚ ਸਥਿਤ ਹੈ। ਉੱਥੇ ਤੁਸੀਂ ਪਾਸਪੋਰਟ ਦੀਆਂ ਫੋਟੋਆਂ ਵੀ ਖਿਚਵਾ ਸਕਦੇ ਹੋ। ਇਹਨਾਂ ਨੂੰ ਜਾਣਕਾਰੀ ਲਵੋ, ਇਹਨਾਂ ਨੂੰ ਕਾਲ ਕਰੋ 905 361 0773।